जी दोस्तों, रेडियो चन परदेसी तुसी सुन रहे हो। चन परदेसी रेडियो ते गगनदीप एक बार फिर तो हाजिर है ताजा तरीन प्रोग्राम लेके, जिसका नाम है दीप लाइव शो। कहते ने कि रिश्तियां दे बाग दे विच एक दरख्त निम वर्गा भी रखना चाहिदा है, जो सिख्या भावे कौड़ी दिंदा है पर तकलीफ दे विच दवाई भी बन जांदा है। किन्नी वधिया गल है ना। सो इस करके बेशक पत्ते जड़े है कौड़े हुंदे ने, रस बहुत कौड़ा हुंदा है, पर निमोलियां किते ना किते मिठियां हुंदियां ने। सो कड़त्तन वाली चीज जिहड़ी है ना, उहदे फायदे बहुत हुंदे ने। जिवें कि आपां लोकां दे सुभाअ दी भी गल कर लईए, बहुत सारे लोग ने जिहड़े बोलण दे विच रुखे होणगे, देखण दे विच उहनां तों डर लगूगा, पर दिल दे उह बहुत चंगे हुंदे ने। क्योंकि बहुत सारियां उदाहरणां ने साडे समाज दे विच जिहड़ियां साडे सामणे आउंदियां ने ते इहनां गल्लां नूं सच ते साबित कर दिंदियां ने। निम दी गल ते बिल्कुल सब तों वड्डी उदाहरण है साडे कोले कि निम कौड़ा लगदा है, हर चीज कौड़ी हुंदी है, निम दे पत्ते भी कौड़े हुंदे ने, पर निम दे फायदे बहुत हुंदे ने, छां भी दिंदा है। सो दरख्त कदे भी बुरा नहीं हुंदा। सो निम दे पत्तियां दे वांगू, निम दे दरख्त दे वांगू जिंदगी दे विच जे तुहाडे कोले थोड़ा जा रुखा बोलण वाले लोग ने ना, तां उहनां दी भी कदर करिया करो, क्योंकि बहुत सारे लोग अजिहे लोगों दे लई भी तरसदे ने। उम्मीद है तुहानूं अज दा विचार चंगा लग्गिया होएगा। सो बिल्कुल जी, अज दा प्रोग्राम दीप लाइव शो लैके हाजिर हां। प्रोग्राम दे विच विशा अज असीं रखिया जी चलाकियां। जे आपां कह लईए ना, साडे समाज दे विच हर पैर ते हर मोड़ ते हर कदम ते इहदा सामना असीं जरूर करदे हां। बहुत सारे चलाक लोग जिन्हां दी भरमार दुनिया दे विच बहुत है, जिहड़े हमेशा इह समझदे ने कि असीं बहुत स्याणे हां, असीं बहुत चलाक हां, ते दूजे जिहड़े है उहनां नूं तां दुनियादारी समझ ही नहीं आउंदी है। पर दूजे भी लोग दुनियादारी समझदे ने, गल इह है कि चलाकियां दा जवाब उहनां नूं देणा नहीं आउंदा। सो अज इस प्रोग्राम दे विच आपां चलाकियां दे बारे गल्लां करनियां ने। तुहाडे किहो जिहे तजर्बे रहे ने जिंदगी च, की कदे तुहाडा वी चलाकां दे नाल वाह पिया? जे वाह पिया तां फिर किवें चलाकां दीआं चलाकियां फड़ियां ने, ते किवें चलाक बंदे जिहड़े आ उहनां नूं सबक सिखाए ने जिंदगी दे विच? या फिर आप सबक ना सिखाया होवे, कुदरत ने सिखाया होवे? सो अज इस मंच ते ही गल्लां सांझियां करांगे, ते भोले भाले लोग हमेशा क्यों चलाक लोकां दा शिकार बन जांदे ने। सो चलाकियां बहुत वड्डा शब्द है। सो चलाकियां समाज दे विच इस तरीके दे नाल रच मिच गईआं ने कि असीं चाहिए तां वी नहीं कढ सकदे। घर तों हल्का जिहा बाहर निकलो, चलाकियां दे वक्खरे वक्खरे रूप तुहानूं दिखणगे। शॉपिंग दे मामले दे विच वी चलाकियां हुंदीआं ने, गल्लां दे विच वी चलाकियां हुंदीआं ने, दफ्तरां दे विच वी चलाकियां हुंदीआं ने, काम वाली थां ते वी चलाकियां हुंदीआं ने। अजकल तो इन्होंने घर जिहड़ा ना साडे सारयां दे दिमाग दे विच कर लिया, साडे रिश्तियां दे विच वी चलाकियां आ गईआं ने, जिहदे करके इंसान किसे ते विश्वास करन तों वी डरदा है। अजकल असीं फ्री होके किसे नाल दिल दी गल नहीं कर सकदे, क्योंकि किते ना किते चलाकियां किसे ना किसे दे दिमाग दे विच किते ना किते घर करके बैठियां हुंदीआं ने, जिहड़ियां हमेशा अलर्ट हुंदीआं ने कि कोई गल पता चले, गल मिले ते चलाकी अपना काम कर जांदी है। सो अज चलाकियां दीआं गल्लां प्रोग्राम, तुहाडा अपना दीप लाइव शो। सो इस मंच ते तुसीं किवें पहुंचना, नंबर कर लो जी नोट, +91 जरूर लगा लेना, 762-698-3391 भारती स्टूडियो दा नंबर, जिस नूं डायल करके इस प्रोग्राम च तुसीं आ सकदे हो, ते जिंदगी दे ओ किस्से, जिंदगी दीआं ओ कहानियां जिन्हां दे विच कदे चलाक बंदियां दे नाल वाह पासता पिया होवे, कदे किसे दी वक्खरी जी चलाकी तुसीं सुनी होवे, इस मंच ते आके सानूं दस सकदे हो। सो इस प्रोग्राम दा समां इक वार फिर तो तुहाडे नाल सांझा कर लैने आ जी, कि प्रोग्राम दीप लाइव शो हुण तुसीं भारती समें दे अनुसार ठीक शाम दे 6:30 बजे तो लैके 7:30 बजे तक सुणदे हो। चलो फिर प्रोग्राम की शुरुआत करते हैं जी। साढ़े पहले कॉलर जिहड़े पहुंचे हुए ने अपने विचारां नूं लैके इस मंच ते, उहनां दे नाल चलदे आ फिर जानदे आ चलाकियां नूं लैके किहड़े विचारां दी सांझ साडे नाल पौणगे ते की विचार ने। सो तुसीं वी इस मंच ते आओ जी, ते बहुत सारे मेरे कोल वट्सएप मैसेजेस तुहाडे पहुंच गए ने जिन्हां दी सांझ जरूर पावांगे। सो तुसीं इस प्रोग्राम दे विच जिहड़े इंटरनेशनल नंबर ने रेडियो चन परदेसी ते, उहनां नूं डायल करके भी आ सकदे हो, ते रेडियो चन परदेसी दे नाल सांझ बना सकदे हो ऑडियो मैसेज दे जरिए भी, वट्सएप मैसेज दे जरिए भी। ते लो जी प्रोग्राम दे विच साडे पहले कॉलर, करदे आ फिर स्वागत, बहुत बहुत स्वागत जी प्रोग्राम च। सत श्री अकाल गगन जी, मेरे वालों भी तुहानू ते चन परदेसी दे सारे सत्कारयोग श्रोतियां नू बहुत बहुत प्यार भरी सत श्री अकाल। ते सब तो पहला ते स्वागत मेजर मान, अज पहली बार मन लगदा तुसी प्रोग्राम दे पहले कॉलर बने हो, ते वधाइयां तुहानू फिर इस लई। बिल्कुल बिल्कुल जी, वधाइयां। मेरा भी अज मन कीता और इस परिवार दे सारे जीआं दीआं गल्लां सुनन नू ते गल्लां करन नू इक बहुत ही वधिया मंच तुहाडे वल्लों दित्ता जा रिहा सानू, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਆਪਣੀ ਇੱਕ ਛੋਟੀ ਜਿਹੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ ਕਿ ਮੈਂ
ਲੋਕਾਂ ਦੀਆਂ ਝੂਠੀਆਂ ਤਾਰੀਫਾਂ ਕਰਨ ਦੇ ਵਿਚ ਜ਼ਿਆਦਾ ਵਿਸ਼ਵਾਸ ਨਹੀਂ ਰੱਖਦਾ ਤੇ ਮੈਂ ਆਪਣੇ ਜੀਵਨ ਵਿਚ ਬਹੁਤ ਘੱਟ ਲੋਕਾਂ ਦੀ ਤਾਰੀਫ ਕੀਤੀ ਹੈ ਪਰ ਅੱਜ ਮੇਰੇ ਮਨ ਦੇ ਵਿਚ ਆਵਾਜ਼ ਆਈ ਕਿ ਮੈਂ ਤੁਹਾਡੇ ਬਾਰੇ ਚੰਦ ਸ਼ਬਦ ਕਹਾਂ ਕਿ ਮੈਂ ਤੁਹਾਡੀ ਪੇਸ਼ਕਾਰੀ ਦੀ ਬਹੁਤ ਤਾਰੀਫ ਕਰ ਰਿਹਾ ਤੁਹਾਡੇ ਵੱਲੋਂ ਕਿਸੇ ਵੀ ਅਜਿਹੇ ਵਿਸ਼ੇ ਨੂੰ ਜੋ ਸੁਣਨ ਦੇ ਵਿਚ ਬੜਾ ਅਜੀਬ ਲੱਗਦਾ ਉਸ ਵਿਸ਼ੇ ਨੂੰ ਤੁਸੀਂ ਸ਼ਬਦਾਂ ਦੀ ਇੱਕ ਲੜੀ ਦੇ ਵਿਚ ਪਰੋ ਕੇ ਔਰ ਇਸ ਢੰਗ ਨਾਲ ਤੁਸੀਂ ਪੇਸ਼ ਕਰਦੇ ਹੋ ਕਿ ਕਿਸੇ ਵੀ ਕਿਸਮ ਦਾ ਵਿਸ਼ਾ ਜੋ ਸੁਣਨ ਦੇ ਵਿਚ ਤੇ ਦੇਖਣ ਦੇ ਵਿਚ ਬੜਾ ਅਜੀਬ ਲੱਗਦਾ ਉਹਨੂੰ ਇੰਨਾ ਦਿਲਚਸਪ ਬਣਾ ਕੇ ਤੁਸੀਂ ਪੇਸ਼ ਕਰਦੇ ਹੋ ਇਹ ਤੁਹਾਡੀ ਕਲਾ ਦਾ ਮੈਂ ਮਦੀਰ ਹਾਂ ਮੈਂ ਪਹਿਲੇ ਵੀ ਦੱਸਿਆ ਕਿ ਮੈਂ ਬਹੁਤ ਘੱਟ ਲੋਕਾਂ ਦੀ ਤਾਰੀਫ਼ ਕੀਤੀ ਹੈ ਪਰ ਵਾਕਈ ਤੁਸੀਂ ਇਸ ਤਾਰੀਫ਼ ਦੇ ਹੱਕਦਾਰ ਹੋ ਕਿ ਤੁਹਾਡੀ ਜੋ ਪੇਸ਼ਕਾਰੀ ਹੈ ਬਹੁਤ ਹੀ ਇੱਕ ਆਲਾ ਦਰਜੇ ਦੀ ਬਹੁਤ ਵਧੀਆ ਢੰਗ ਨਾਲ ਹੈ ਔਰ ਪਰਮਾਤਮਾ ਕਰੇ ਕਿ ਇਹ ਹੋਰ ਅੱਗੇ ਤੁਸੀਂ ਇਸ ਸਬੰਧ ਵਿਚ ਜ਼ਿਆਦਾ ਤਰੱਕੀ ਕਰੋ ਤੇ ਇਹਨੂੰ ਹੋਰ ਚਮਕਾਓ ਜੀ ਬਹੁਤ ਬਹੁਤ ਸ਼ੁਕਰੀਆ ਮੇਜਰ ਮਾਨ ਇਹਨੇ ਸੁਣੇ ਸ਼ਬਦਾਂ ਦੇ ਨਾਲ ਨਿਵਾਜ਼ਨ ਦੇ ਲਈ ਸੋ ਮੈਨੂੰ ਲੱਗਦਾ ਵੀ ਜੇ ਮੇਰੀ ਇਹ ਤਾਰੀਫ ਤੁਸੀਂ ਕਰ ਰਹੇ ਹੋ ਤੇ ਇਸ ਤਾਰੀਫ ਦੇ ਵਿਚ ਤੁਹਾਡਾ ਸਾਰਿਆਂ ਦਾ ਯੋਗਦਾਨ ਹੈ ਜੇ ਸਾਡੇ ਸਰੋਤੇ ਸੋਹਣੀਆਂ ਗੱਲਾਂ ਕਰਦੇ ਨੇ ਤਾਂ ਵਿਸ਼ਾ ਆਪਣੇ ਆਪ ਸੋਹਣਾ ਹੋ ਜਾਂਦਾ ਹਾਂ ਇਸ ਕਰਕੇ ਇਸ ਤਾਰੀਫ ਦੇ ਵਿਚ ਸਾਡੇ ਸਰੋਤੇ ਜਿਹੜੇ ਉਨ੍ਹਾਂ ਨੂੰ ਵੀ ਕ੍ਰੈਡਿਟ ਜਿਹੜਾ ਆਪਾਂ ਜ਼ਰੂਰ ਦੇਣਾ ਚਾਹਾਂਗੇ ਸੋ ਦਿਲ ਨੂੰ ਸ਼ੁਕਰੀਆ ਇੰਨੇ ਸੋਹਣੇ ਸ਼ਬਦਾਂ ਦੇ ਨਾਲ ਨਿਵਾਜ਼ਣ ਦੇ ਲਈ ਸੋ ਚਲਾਕੀਆਂ ਬਾਰੇ ਕੀ ਵਿਚਾਰ ਨੇ ਫਿਰ ਅੱਜ ਹਾਂ ਅੱਜ ਆਪਾਂ ਵਿਸ਼ੇ ਦੇ ਬਾਰੇ ਵੀ ਗੱਲ ਕਰਾਂਗੇ ਬਾਕੀ ਪਰਿਵਾਰ ਦੇ ਸਾਰੇ ਜੀਆਂ ਦਾ ਹੀ ਹਰ ਇੱਕ ਦੇ ਵਿਚ ਕੋਈ ਨਾ ਕੋਈ ਗੁਣ ਕਈ ਇਸ ਤਰ੍ਹਾਂ ਦੇ ਸਰੋਤੇ ਮੈਂ ਹੁਣ ਸਾਰਿਆਂ ਦੇ ਨਾਂ ਤਾਂ ਨਹੀਂ ਲੈ ਸਕਦਾ ਉਹਨਾਂ ਦੀ ਆਵਾਜ਼ ਤੇ ਉਹਨਾਂ ਦੇ ਗੱਲ ਕਰਨ ਦਾ ਜੋ ਤਰੀਕਾ ਇੰਨਾ ਮਨ ਨੂੰ ਮੋਹ ਲੈਂਦਾ ਕਿ ਵਾਕਈ ਇੱਕ ਸਾਡਾ ਜੇ ਇਹ ਪਰਿਵਾਰ ਹੈ ਜੋ ਚੰਨ ਪਰਦੇਸੀ ਰੇਡੀਓ ਦਾ ਬਹੁਤ ਹੀ ਇੱਕ ਵਧੀਆ ਮਤਲਬ ਇੱਕ ਸਾਨੂੰ ਇਹਦੇ ਤੋਂ ਸੁਣਨ ਨੂੰ ਤੇ ਮਨ ਦੀ ਖੁਸ਼ੀ ਦੇਣ ਵਾਸਤੇ ਇੱਕ ਬਹੁਤ ਵਧੀਆ ਮੰਚ ਹੈ ਤੇ ਆਪਾਂ ਅੱਜ ਅਗਰ ਵਿਸ਼ੇ ਦੇ ਸੰਬੰਧ ਦੇ ਵਿਚ ਗੱਲ ਕਰੀਏ ਤਾਂ ਚਲਾਕੀ ਦਾ ਸਿੱਧਾ ਸਵਾਲ ਝੂਠ ਬੇਈਮਾਨੀ ਤੇ ਮੌਕੇ ਦੀ ਨਜ਼ਾਕਤ ਦਾ ਜਾਂ ਹਾਲਾਤ ਦਾ ਗਲਤ ਇਸਤੇਮਾਲ ਕਰਨਾ ਭੋਲੇ ਭਾਲੇ ਇਨਸਾਨਾਂ ਨੂੰ ਬੇਵਕੂਫ ਬਣਾਉਣਾ ਇਹ ਆਮ ਸਮਾਜ ਦੇ ਵਿਚ ਜੋ ਸਾਡੇ ਸਵਾਰਥੀ ਲੋਕ ਨੇ ਉਹਨਾਂ ਵੱਲੋਂ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਹੈਗਾ ਤੇ ਮੈਂ ਇਸ ਵਿਸ਼ੇ ਦੀ ਆਪਾਂ ਜਿੰਨਾ ਵੀ ਬੋਲੀ ਓਨਾ ਘੱਟ ਹੈ ਇਸ ਕਰਕੇ ਬਾਕੀ ਹੋਰ ਸਰੋਤਿਆਂ ਨੇ ਵੀ ਆਪਾਂ ਨੂੰ ਕੁਝ ਆਪਣੇ ਮਨ ਦੀਆਂ ਗੱਲਾਂ ਦੱਸਣੀਆਂ ਨੇ ਜਿਸ ਕਰਕੇ ਜਿਸ ਤਰ੍ਹਾਂ ਬਚਪਨ ਦੀ ਇੱਕ ਕਹਾਣੀ ਆਪਾਂ ਇਹਦੇ ਤੇ ਕਹੀਏ ਕਿ ਇੱਕ ਛੋਟੀ ਜੀ ਜਿਵੇਂ ਦੋ ਬਿੱਲੀਆਂ ਇੱਕ ਬਾਂਦਰ ਵਾਲੀ ਕਹਾਣੀ ਜੋ ਕਿ ਬਚਪਨ ਦੇ ਵਿਚ ਸੁਣਦੇ ਸੀ ਕਿ ਦੋ ਬਿੱਲੀਆਂ ਨੂੰ ਇੱਕ ਰੋਟੀ ਮਿਲ ਗਈ ਤੇ ਉਹਨਾਂ ਦਾ ਆਪਸ ਦੇ ਵਿਚ ਝਗੜਾ ਹੋ ਗਿਆ ਕਿ ਤੂੰ ਉਹਨਾਂ ਨੇ ਕਿਹਾ ਤੂੰ ਅੱਧੀ ਵੰਡ ਕੇ ਖਾਣੀ ਸੀ ਉਹ ਕਹੇ ਨਹੀਂ ਤੇਰੇ ਕੋਲ ਜ਼ਿਆਦਾ ਉਹ ਕਹੇ ਮੇਰੇ ਕੋਲ ਜ਼ਿਆਦਾ ਤੇ ਸਾਹਮਣੇ ਇੱਕ ਉਹਨਾਂ ਨੂੰ ਬਾਂਦਰ ਮਿਲ ਜਾਂਦਾ ਹੈਗਾ ਤੇ ਉਹਨਾਂ ਨੇ ਜਾ ਕੇ ਬਾਂਦਰ ਨੂੰ ਕਿਹਾ ਕਿ ਸਾਡਾ ਫੈਸਲਾ ਕਰ ਇਹ ਅਸੀਂ ਬਰਾਬਰ ਬਣਨੇ ਇਹ ਵੱਧ ਲੈ ਰਿਹਾ ਇਹਨੂੰ ਮੈਨੂੰ ਘੱਟ ਮਿਲੀ ਉਹ ਕਹਿੰਦੇ ਮੈਨੂੰ ਘੱਟ ਮਿਲੀ ਤੈਨੂੰ ਬਾਂਦਰ ਕਹਿੰਦਾ ਲਿਓ ਮੈਂ ਤੁਹਾਡਾ ਹਿਸਾਬ ਕਰ ਦੇਣਾ ਤੇ ਉਹਨੇ ਹੱਥ ਚ ਤੱਕੜੀ ਫੜੀ ਤੇ ਰੋਟੀ ਦੇ ਦੋ ਟੁਕੜੇ ਕੀਤੇ ਉਹ ਚਲਾਕੀ ਦਾ ਮਤਲਬ ਬਾਂਸਰ ਦੀ ਚਲਾਕੀ ਇਹ ਸੀ ਉਹਨੇ ਸ਼ੁਰੂ ਦੇ ਵਿਚ ਇੱਕ ਟੁਕੜਾ ਵੱਡਾ ਬਣਾ ਲਿਆ ਇੱਕ ਛੋਟਾ ਬਣਾ ਲਿਆ ਤੱਕੜੀ ਦੇ ਵਿਚ ਰੱਖਿਆ ਜਿਹੜਾ ਪਾਲਾ ਝੁਕ ਗਿਆ ਉਹਦੇ ਚੋ ਬੁਰਕੀ ਰੋਟੀ ਚੱਕੀ ਤੇ ਉਹਦੀ ਬੁਰਕੀ ਵੱਢ ਕੇ ਉਹਨੂੰ ਬਰਾਬਰ ਕਰਨ ਵਾਸਤੇ ਬੁਰਕੀ ਚੋ ਫਿਰ ਦੂਜਾ ਪਰਲਾ ਝੁਕ ਗਿਆ ਦੂਜੇ ਪਰਲੇ ਚੋ ਫਿਰ ਉਹ ਕਰਦੇ ਕਰਦੇ ਉਹਨਾਂ ਦੇ ਸਾਹਮਣੇ ਸਾਰੀ ਉਹਨਾਂ ਦੀ ਰੋਟੀ ਖਾ ਗਿਆ ਤੇ ਇਹਦੇ ਤੋਂ ਜਿਸ ਤਰ੍ਹਾਂ ਕਹਿੰਦੇ ਇੱਕ ਸਿੱਟਾ ਤੇ ਇਹਦਾ ਨਤੀਜਾ ਕੀ ਮਿਲਦਾ ਹੈਗਾ ਕਿ ਉਹ ਮਤਲਬ ਆਪਸ ਦੇ ਵਿਚ ਝਗੜਾ ਕਰਨ ਦਾ ਜਾਂ ਇੱਕ ਬਾਂਦਰ ਦੀ ਚਲਾਕੀ ਹੈ ਇਹਦੇ ਚ ਤੇ ਉਹਨਾਂ ਦੀ ਬੇਵਕੂਫੀ ਹੈ ਬੇਵਕੂਫੀ ਤੇ ਚਲਾਕੀ ਦੋਨਾਂ ਚੀਜ਼ਾਂ ਦਾ ਸੰਬੰਧ ਇਹਦੇ ਨਾਲ ਹੁੰਦਾ ਤੇ ਬਾਕੀ ਆਪਾਂ ਜ਼ਿਆਦਾ ਲੰਬੀਆਂ ਚੌੜੀਆਂ ਗੱਲਾਂ ਨਾ ਕਰਦੇ ਹੋਏ ਤੇ ਇਸ ਚੀਜ਼ ਨੂੰ ਆਪਾਂ ਆਪਣੇ ਸਮਾਜ ਦੇ ਵਿਚ ਬਹੁਤ ਬਾਕੀ ਸਰੋਤੇ ਬਹੁਤ ਕੁਝ ਦੱਸਣਗੇ ਇਹਨਾਂ ਬਾਰੇ ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮੇਜਰ ਮਾਨ ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਚਲਾਕੀਆਂ ਉਹਨਾਂ ਨੂੰ ਡਿਟੇਲ ਦੇ ਵਿਚ ਸਾਡੇ ਨਾਲ ਸਾਂਝਾ ਕਰਕੇ ਗਏ ਸੋ ਬਿਲਕੁਲ ਬਹੁਤ ਲੰਬੇ ਸਮੇਂ ਤੋਂ ਅਸੀਂ ਇਹ ਬਾਂਦਰਾਂ ਵਾਲੀ ਤੇ ਬਿੱਲੀਆਂ ਵਾਲੀ ਕਹਾਣੀ ਪੜ੍ਹਦੇ ਆਏ ਹਾਂ ਤੇ ਇਹਦੇ ਵਿਚ ਫਿਰ ਚਲਾਕ ਬਾਂਦਰ ਜਿਹੜਾ ਜਿਵੇਂ ਰੋਟੀ ਖਾ ਜਾਂਦਾ ਅੱਜ ਕੱਲ ਦੇ ਸਮੇਂ ਦੇ ਵਿਚ ਵੀ ਅਜਿਹੀਆਂ ਬਹੁਤ ਸਾਰੀਆਂ ਚਲਾਕੀਆਂ ਨੇ ਜਿੱਥੇ ਆਮ ਭੋਲੇ ਭਾਲੇ ਲੋਕ ਲੜਦੇ ਰਹਿ ਜਾਂਦੇ ਨੇ ਪਰ ਚਲਾਕ ਲੋਕ ਜਿਹੜੇ ਹੁੰਦੇ ਆ ਉਹ ਲਾਹਾ ਲੈ ਕੇ ਤੁਰਦੇ ਜਾਂਦੇ ਨੇ ਸੋ ਪ੍ਰੋਗਰਾਮ ਦੇ ਵਿਚ ਸਾਡੇ ਅਗਲੇ ਜਿਹੜੇ ਕਾਲਰ ਨੇ ਉਹ ਵੀ ਆ ਗਏ ਨੇ ਸੋ ਜਸਵਿੰਦਰ ਜੀ ਵਿਨੀਪੈਗ ਤੋਂ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ ਤੇ ਨਾਲ ਨਾਲ ਮੇਰੇ ਕੋਲ ਨਾ ਤੁਹਾਡੇ ਬਹੁਤ ਸਾਰੇ ਵਟਸਐਪ ਮੈਸੇਜਸ ਵੀ ਆਏ ਥੋੜੇ ਜਿਹੇ ਵਟਸਐਪ ਮੈਸੇਜ ਸਾਂਝੇ ਕਰਾਂਗੇ ਤੇ ਉਸ ਤੋਂ ਬਾਅਦ ਪ੍ਰੋਗਰਾਮ ਦੇ ਵਿਚ ਆਪਾਂ ਕਾਲਰ ਜਿਹੜੇ ਸਾਡੇ ਲੈ ਕੇ ਆਵਾਂਗੇ ਜਸਵਿੰਦਰ ਜੀ ਤੇ ਨਾਲ ਨਾਲ ਸੁਖਵਿੰਦਰ ਕੌਰ ਜੀ ਵੀ ਆ ਗਏ ਨੇ ਸੋ ਬੀ ਸਿੰਘ ਕੁਹਾਰ ਜੀ ਟਾਈਪਿੰਗ ਕਰ ਰਹੇ ਨੇ ਇਸ ਵੇਲੇ ਤੇ ਬੀ ਸਿੰਘ ਕੁਹਾਰ ਜੀ ਨੇੜੇ ਕੋਟਕਪੂਰਾ ਪਿੰਡ ਕੁਹਾਰ ਵਾਲਾ ਤੋਂ ਗਗਨ ਪੈਨ ਸਤਿ ਸ੍ਰੀ ਅਕਾਲ ਅੱਜ ਦਾ ਵਿਸ਼ਾ ਬਹੁਤ ਹੀ ਵਧੀਆ ਚਲਾਕੀ ਇੱਕ ਥੰਬਸ ਅਪ ਪਹੁੰਚ ਗਿਆ ਸ਼ੁਕਰੀਆ
ਖੁਸ਼ਹਾਲ ਸਿੰਘ ਮਾਲ ਜੀ ਵੀ ਆ ਗਏ ਨੇ ਜੀ, ਸੁਨੀਤਾ ਰਾਣੀ ਜੀ ਨਵਾਂ ਸ਼ਹਿਰ ਤੋਂ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਜਿਹੜਾ ਹੈਗਾ ਇਹਨਾਂ ਦਾ, ਕਿਹੜਾ ਜ਼ਿਲ੍ਹਾ ਹੈ? ਸ਼ਹੀਦ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਲਓ ਜੀ ਨਵਾਂ ਸ਼ਹਿਰ ਜ਼ਿਲ੍ਹਾ ਹੈ। ਖੈਰ ਵੇਖੋ, ਕਈ ਵਾਰ ਨਾ ਸਾਹਮਣੇ ਲਿਖੀਆਂ ਗੱਲਾਂ ਜਿਹੜੀਆਂ ਨਾ ਉਹਨਾਂ ਦੇ ਵਿੱਚ ਹੀ ਉਲਝ ਜਾਈਦਾ। ਤੇ ਨਾਲ ਨਾਲ ਬੀ ਸਿੰਘ ਖੁਆਜੀ ਕਹਿ ਰਹੇ ਹੈ ਕਿ ਜਿਹੜੇ ਭਾਜੀ ਪ੍ਰੋਗਰਾਮ ਦੇ ਵਿੱਚ ਆਏ ਸੀ ਬਹੁਤ ਸੋਹਣਾ ਸੰਦੇਸ਼ ਦੇ ਕੇ ਗਏ ਨੇ, ਸੋ ਬਹੁਤ ਸੋਹਣੀ ਗੱਲਬਾਤ, ਸ਼ੁਕਰੀਆ ਜੀ। ਤੇ ਰਾਮਜੀਤ ਖੰਗੂੜਾ ਜੀ ਜੁੜ ਗਏ ਨੇ ਪ੍ਰੋਗਰਾਮ ਦੇ ਨਾਲ, ਇੱਕ ਵਿਚਾਰ ਇਹਨਾਂ ਵੱਲੋਂ ਸਾਂਝਾ ਕੀਤਾ ਗਿਆ। ਕਹਿੰਦੇ ਆ, ਸੰਸਾਰ ਸਮੁੰਦਰ ਦੇ ਸਮਾਨ ਹੈ, ਇਸ ਦੇ ਵਿੱਚ ਅਨੇਕਾਂ ਵਿਕਾਰਾਂ ਦੀਆਂ ਲਹਿਰਾਂ ਉੱਠ ਰਹੀਆਂ ਨੇ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦਾ ਆਸਰਾ ਲੈ ਲੈਂਦਾ ਹੈ, ਉਸਦੇ ਆਤਮਿਕ ਜੀਵਨ ਦੇ ਵਿੱਚ ਇਹ ਵਿਕਾਰ ਤਬਾਹੀ ਨਹੀਂ ਮਚਾ ਸਕਦੇ। ਕਿਆ ਬਾਤ ਹੈ, ਬਹੁਤ ਸੋਹਣਾ ਵਿਚਾਰ ਰਾਮਜੀਤ ਖੰਗੂੜਾ ਜੀ। ਚਲੋ ਹੁਣ ਆਪਾਂ ਨਾ ਜਸਵਿੰਦਰ ਜੀ ਵੱਲ ਚੱਲਦੇ ਹਾਂ, ਤੇ ਉਸ ਤੋਂ ਬਾਅਦ ਸੁਖਵਿੰਦਰ ਜੀ ਵੱਲ, ਤੇ ਬਾਕੀ ਦੇ ਜਿਹੜੇ ਮੇਰੇ ਕੋਲ ਪਹੁੰਚੇ ਸੁਨੇਹੇ ਨੇ ਉਹਨਾਂ ਦੀ ਵੀ ਸਾਂਝ ਪਾਵਾਂਗੇ। ਤੇ ਨਾਲ ਨਾਲ ਇੱਕ ਸਵਾਲ ਤੁਹਾਡੇ ਸਾਰਿਆਂ ਦੇ ਲਈ, ਇੱਕ ਫੋਟੋ ਜਿਹੜੀ ਆ ਹੁਣੇ ਹੁਣੇ ਮੈਂ ਸਟੇਟਸ ਤੇ ਅਪਡੇਟ ਕੀਤੀ ਹੈ, ਤੇ ਇਹ ਫੋਟੋ ਜਿਹੜੀ ਹੈ ਹੈਪੀ ਜੀ ਵੱਲੋਂ ਬੈਲਜੀਅਮ ਤੋਂ ਸਾਡੇ ਕੋਲ ਭੇਜੀ ਗਈ ਹੈ, ਤੇ ਇਹਨਾਂ ਨੇ ਇਸ ਫਲ ਦਾ ਨਾਮ ਪੁੱਛਿਆ। ਸੋ ਹੁਣ ਤੁਸੀਂ ਸਾਡੇ ਜਿਹੜਾ ਰੇਡੀਓ ਨੰਬਰ ਦਾ ਸਟੇਟਸ ਦੇਖਣਾ ਵਟਸਐਪ ਦਾ, ਤੇ ਫੋਟੋ ਨੂੰ ਦੇਖਣਾ, ਤੇ ਫਿਰ ਇਸ ਫਲ ਦਾ ਨਾਮ ਜਿਹੜਾ ਸਾਨੂੰ ਦੱਸਣਾ, ਔਰ ਦੇਖਾਂਗੇ ਜੀ ਕਿਹੜੇ ਕਿਹੜੇ ਸਾਡੇ ਸਰੋਤੇ ਨੇ ਜਿਹੜੇ ਇਸ ਫਲ ਨੂੰ ਬੁੱਝਣਗੇ, ਦੱਸਣਗੇ ਕਿ ਇਸ ਫਲ ਦਾ ਨਾਮ ਕੀ ਹੈ। ਤੇ ਇਹ ਮੈਨੂੰ ਇੰਤਜ਼ਾਰ ਹੋਗਾ ਤੁਹਾਡੇ ਮੈਸੇਜਸ ਦਾ, ਤੇ ਅਗਲੇ ਜਿਹੜੇ ਕਾਲਰ ਜਸਵਿੰਦਰ ਜੀ ਵਿਨੀਪੈਗ ਤੋਂ ਜੁੜਿਆ, ਚੱਲਦੇ ਜੀ ਇਹਨਾਂ ਦੇ ਵੱਲ। ਸੋ ਜਸਵਿੰਦਰ ਜੀ, ਸਵਾਗਤ ਪ੍ਰੋਗਰਾਮ ਚ। ਜੀ ਗਗਨ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਾ ਮੈਂ 15 ਮਿੰਟ ਟਾਈਮ ਤੇ ਮਤਲਬ ਉੱਠ ਕੇ ਤਿਆਰ ਹੋ ਗਿਆ, ਤੇ ਦੇਖੋ ਮੇਰੀ ਕਾਰ ਵੀ ਪਹਿਲੇ ਕਾਮਰੇ ਚ ਆ ਗਈ। ਬਿਲਕੁਲ ਜੀ ਬਿਲਕੁਲ, ਅੱਜ ਤੁਹਾਨੂੰ 9 ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਨੋਟ ਨਹੀਂ ਕਰਨਾ ਪਿਆ? ਨਾ ਨਾ ਨਾ, ਬਸ ਫਟਾਫਟ। ਅੱਛਾ, ਜਿਹੜੇ ਮਾਨ ਸਾਹਿਬ ਨੇ ਨਾ ਤਾਰੀਫ ਕੀਤੀ ਹੈ ਤੁਹਾਡੀ, ਤਾਂ ਬਹੁਤ ਵਧੀਆ ਸ਼ਬਦ ਨੇ ਜੀ, ਸ਼ੁਕਰੀਆ। ਮੇਰੇ ਵੱਲੋਂ ਵੀ ਉਹਨੂੰ 2-3 ਵਾਰ ਰਿਪੀਟ ਕਰਕੇ ਲਾ ਦਿਓ, ਵੀ ਇਹੀ ਮੇਰੇ ਵੱਲੋਂ ਵੀ ਸੇਮ ਸ਼ਬਦ ਤਾਰੀਫ ਜੀ ਜੀ, ਸ਼ੁਕਰੀਆ ਜਸਵਿੰਦਰ ਜੀ, ਸ਼ੁਕਰੀਆ। ਚਲਾਕੀ ਦੀ ਗੱਲ ਕਰ ਦਿੱਤੀ ਹੈ ਨਾ, ਟੁੱਟ ਪੈਣਾ ਮੋਦੀ ਗਗਨ ਮੇਰੇ ਨਾਲ ਕਰ ਗਿਆ ਚਲਾਕੀ 10-8 ਸਾਲ ਪਹਿਲਾਂ। ਅੱਛਾ, ਤੁਹਾਡੇ ਨਾਲ ਕੀ ਚਲਾਕੀ ਹੋਈ ਹੈ ਫਿਰ ਡਿਟੇਲ ਦੇ ਵਿੱਚ ਦੱਸੋ, ਤਾਂ ਕਿ ਜਿਹੜੇ ਬਾਕੀ ਦੇ ਸਰੋਤੇ ਸੁਣ ਰਹੇ ਉਹ ਵੀ ਇਸ ਚਲਾਕੀ ਤੋਂ ਬਚ ਸਕਣ। ਉਹ ਕਹਿੰਦਾ 15 ਲੱਖ ਰੁਪਇਆ ਆਊਗਾ ਤੁਹਾਡੇ ਖਾਤੇ ਚ ਤੇ ਵੋਟ ਪਾ ਦਿਓ। ਮੈਂ ਵੋਟ ਪਾ ਦਿਆ, ਹੁਣ ਕੰਜਰ ਦਾ ਫੋਨ ਵੀ ਨਹੀਂ ਚੱਕਦਾ। ਮਤਲਬ ਬਹੁਤ ਹੀ ਵੱਡੀ ਚਲਾਕੀ, ਤੁਸੀਂ ਵੀ ਉਸ ਚਲਾਕੀ ਦੇ ਭੰਬਲ ਭੁਸੇ ਦੇ ਵਿੱਚ ਹਜੇ ਤੱਕ ਫਸੇ ਹੋਏ ਹੋ। ਹੋਰ ਚਲੋ ਕੋਈ ਗੱਲ ਨੀ, ਹਜੇ ਤੁਸੀਂ ਉਮੀਦ ਜਿਹੜੀ ਹੈ ਨਾ ਬਰਕਰਾਰ ਰੱਖੋ। ਜਦੋਂ 15 ਲੱਖ ਰੁਪਇਆ ਆ ਗਿਆ ਨਾ, ਤਾਂ ਫਿਰ ਜਿਹੜੇ ਸਾਡੇ ਸਰੋਤੇ ਇਸ ਵੇਲੇ ਤੁਹਾਡੇ ਨਾਲ ਤੁਹਾਡੀ ਸਪੋਰਟ ਦੇ ਵਿੱਚ ਖੜੇ ਨੇ, ਉਹਨਾਂ ਦਾ ਹਿੱਸਾ ਦੇ ਦਿਓ, ਮਿਲ ਜਾਊਗਾ ਤੁਹਾਨੂੰ 15 ਲੱਖ ਰੁਪਇਆ। ਹਾਂਜੀ। ਅੱਛਾ ਗਗਨ, ਇੱਕ ਵਾਰ ਮੇਰੇ ਨਾਲ ਮਿਲਟਰੀ ਦੇ ਵਿੱਚ ਵੀ ਮੇਰੇ ਨਾਲ ਚਲਾਕੀ ਕਰ ਗਿਆ ਕੋਈ ਦੂਜਾ ਬੰਦਾ ਮੇਰੇ ਨਾਲ ਦਾ ਹੀ, ਥੋੜਾ ਹੈਗਾ ਤਾਂ ਝਗੜਾਲੂ ਕਿਸਮ ਦਾ, ਤੇ ਹਰਿਆਣੇ ਦਾ ਸੀ ਮੁੰਡਾ, ਨਾਮ ਭੁੱਲ ਗਿਆ ਉਹਦਾ, ਤੇ ਸਾਡੇ ਜਿਹੜੇ ਕੰਪਨੀ ਕਮਾਂਡਰ ਸੀਗੇ ਉਹ ਵੀ ਹਰਿਆਣੇ ਤੋਂ ਸੀ, ਮੇਜਰ ਲੈਫਟੀਨੈਂਟ ਕਰਨਲ ਰਜਿੰਦਰ ਸਿੰਘ ਦਈਆ ਹਨਾ। ਤੇ ਮੇਰੀ ਛੁੱਟੀ ਸੈਂਕਸ਼ਨ ਹੋ ਗਈ ਦੀਵਾਲੀ ਦਾ ਟਾਈਮ, ਤੇ ਇੱਕ ਸ਼ਾਇਦ ਮੈਰਿਜ ਵੀ ਸੀਗੀ ਕਿਸੇ ਦੋਸਤ ਦੀ ਹਨਾ। ਪਰ ਜਦੋਂ ਸ਼ਾਮ ਸਵੇਰੇ ਜਾਣਾ ਸੀ, ਸ਼ਾਮ ਨੂੰ ਜਦੋਂ ਰਜਿਸਟਰ ਆਇਆ ਤੇ ਉਹਦੇ ਚ ਮੇਰਾ ਨਾਂ ਕੱਟਿਆ ਹੋਇਆ, ਤੇ ਉਹਦਾ ਨਾਂ, ਉਹਦੀ ਛੁੱਟੀ ਸੈਂਕਸ਼ਨ ਹੋ ਗਈ। ਮਤਲਬ ਇਹ ਹੈ ਕਿ ਉਹਨਾਂ ਦੀ ਚਲਾਕੀ ਨੇ ਜਿਹੜਾ ਤੁਹਾਨੂੰ ਛੁੱਟੀ ਜਾਣ ਤੋਂ ਰੋਕਤਾ। ਹਾਂਜੀ, ਉਹ ਮੈਂ ਜਿਹੜੀਆਂ 4 ਬੋਤਲਾਂ ਖਰੀਦੀਆਂ ਸੀ ਦਾਰੂ ਦੀਆਂ, ਜਿਹੜੀਆਂ ਮੈਂ ਫਰੈਂਡਾਂ ਮੁੰਡਾ ਨਾਲ ਪੀਣੀਆਂ ਸੀ, ਮੈਂ ਕੱਲਾ ਹੀ ਪੀ ਗਿਆ ਫਿਰ। ਓਏ ਹੋਏ, ਗਮ ਦੇ ਵਿੱਚ ਕਿ ਤੁਸੀਂ ਗਮ ਜ਼ਿਆਦਾ ਹੀ ਜਿਹੜਾ ਮਨ ਨੂੰ ਲਾ ਗਏ ਹੋ। ਅੱਛਾ ਮੈਨੂੰ ਐਂ ਦੱਸੋ ਵੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਉਸ ਬੰਦੇ ਨੇ ਤੁਹਾਡੇ ਨਾਲ ਚਲਾਕੀ ਕਰ ਲਈ ਤੇ ਤੁਹਾਡੀ ਛੁੱਟੀ ਜਿਹੜੀ ਉਹਦੀ ਵਜ੍ਹਾ ਨਾਲ ਕੈਂਸਲ ਹੋਈ ਹੈ, ਫਿਰ ਤੁਸੀਂ ਚਲਾਕੀ ਦਾ ਜਵਾਬ ਮਤਲਬ ਭੜਾਸ ਕਿਵੇਂ ਕੱਢੀ ਮਨ ਦੀ, ਫਿਰ ਕਿਹਾ ਹੋਇਆ ਸੁਣਾਇਆ ਉਹਨੂੰ? ਨਹੀਂ ਨਹੀਂ, ਉਹ ਤਾਂ ਫਿਰ ਟ੍ਰੇਨ ਫੜ ਲਈ ਤੇ ਮੈਂ ਫਿਰ ਆਪਣਾ ਜਿਹੜੇ ਸੀ ਕਮਿਊਨੀਕੇਸ਼ਨ ਸੈਂਟਰ ਦੇ ਵਿੱਚ ਸ਼ਿਫਟ ਚ ਆ ਗਿਆ ਸ਼ਾਮ ਨੂੰ, ਕੁਛ ਨਹੀਂ ਕਰ ਸਕਦਾ। ਕਰਮਨ ਆਪਣੇ ਗਗਨ ਜਿਹੜਾ ਜਦੋਂ ਹੋ ਜਾਂਦੀ ਚਲਾਕੀ ਤਾਂ ਬੰਦਾ ਸੁਣ ਜਿਹਾ ਹੋ ਜਾਂਦਾ। ਜਸਵਿੰਦਰ ਜੀ ਬਹੁਤ ਬਹੁਤ ਸ਼ੁਕਰੀਆ, ਸੋ ਗੱਲ ਸਹੀ ਆ, ਜਦੋਂ ਕੋਈ ਤੁਹਾਡੇ ਨਾਲ ਚਲਾਕੀ ਕਰ ਜਾਂਦਾ ਨਾ, ਖਾਸ ਤੌਰ ਤੇ ਉਸ ਵੇਲੇ ਜਦੋਂ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਤੁਹਾਡੇ ਨਾਲ ਚਲਾਕੀ ਹੋ ਗਈ ਹੈ, ਤੇ ਬੰਦਾ ਵਾਕਈ ਸੁਣ ਜਿਹਾ ਹੋ ਜਾਂਦਾ। ਸੋ ਬਹੁਤ ਸੋਹਣੀ ਗੱਲ ਜਸਵਿੰਦਰ ਜੀ। ਤੇ ਲੋ ਹੁਣ ਸੁਖਵਿੰਦਰ ਜੀ ਜੁੜੇ ਨੇ ਸਾਡੇ ਨਾਲ, ਚੱਲਦੇ ਆ ਜੀ ਇਹਨਾਂ ਦੇ ਵੱਲ, ਦੇਖਦੇ ਆ ਕਿਹੜੀਆਂ ਕਿਹੜੀਆਂ ਚਲਾਕੀਆਂ ਦੇ ਤਜਰਬੇ ਫਿਰ ਹੁਣ ਇਹਨਾਂ ਦੇ ਨਾਲ ਇਸ ਮੰਚ ਤੇ ਪਹੁੰਚੇ ਨੇ, ਤੇ ਕਿੱਥੇ ਕਿੱਥੇ ਚਲਾਕੀ ਕਰਨ ਵਾਲੇ ਲੋਕ ਮਿਲੇ ਨੇ, ਕਿਹੜੇ ਕਿਹੜੇ ਰੂਪ ਦੇ ਵਿੱਚ ਮਿਲੇ ਨੇ। ਵੈਸੇ ਇੱਕ ਗੱਲ ਤਾਂ ਹੈ, ਜਿਵੇਂ ਜਸਵਿੰਦਰ ਜੀ ਦੱਸ ਕੇ ਗਏ ਨੇ, ਹਰ ਰੋਜ਼ ਕਿਸੇ ਨਾ ਕਿਸੇ ਚਲਾਕ ਬੰਦੇ ਦੇ ਨਾਲ ਵਾਹ ਤਾਂ ਪੈਂਦਾ ਜ਼ਰੂਰ ਹੈ। ਸੋ ਸਵਾਗਤ ਸੁਖਵਿੰਦਰ ਕੌਰ ਜੀ ਪ੍ਰੋਗਰਾਮ ਚ। ਹਾਂਜੀ ਗਗਨ ਮੈਡਮ, ਸਤਿ ਸ੍ਰੀ ਅਕਾਲ ਸਾਰੇ ਚੰਨ ਪ੍ਰਦੇਸ਼ ਦੇ ਸਰੋਤਿਆਂ ਨੂੰ। ਤੁਹਾਨੂੰ ਵੀ ਬਹੁਤ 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 ਵਧੀਆ ਵਿਸ਼ਾ ਰੱਖਿਆ ਤੁਸੀਂ ਜੀ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਤੇ ਨਾਲ ਨਾਲ ਸਵਾਗਤ ਤੁਹਾਡਾ ਪ੍ਰੋਗਰਾਮ ਚ। ਤੇ ਫਿਰ ਵਧੀਆ ਵਿਸ਼ਾ ਲੱਗਿਆ, ਤੇ ਚਲਾਕੀਆਂ ਵੀ ਮੈਨੂੰ ਲੱਗਦਾ ਲੱਭ ਲਈਆਂ ਹੋਣੀਆਂ ਤੁਸੀਂ, ਤੇ ਕਿਹੜੀ ਚਲਾਕੀ ਦੀ ਗੱਲ ਕਰੋਗੇ? ਚਲਾਕੀਆਂ ਤਾਂ ਆਪਣੇ ਪੈਰ ਪੈਰ ਤੇ ਹੁੰਦੀਆਂ। ਅੱਛਾ, ਘਰ ਵਾਲੀ ਘਰ ਚਲਾਕੀ
ਇੱਕ ਵਾਰੀ ਦੀ ਗੱਲ ਦੱਸਦੀ ਆ ਮੈਂ ਉਦੋਂ ਬੇਟਾ ਜੀ ਛੋਟਾ ਸੀ ਨਵੀਂ ਦਸਵੀਂ ਚ ਸੀ ਸਾਡੇ ਮੈਰਿਜ ਸੀ ਜੀ ਜੇਠ ਦੀਆਂ ਲੜਕੀਆਂ ਦੀ ਉਹ ਕਹਿੰਦਾ ਮੈਂ ਤਾਂ ਮੰਮੀ ਪੈਂਟ ਕੋਟ ਸਮਾਉਣਾ ਹੈਗਾ ਅਸੀਂ ਕੱਪੜੇ ਦੀ ਦੁਕਾਨ ਤੇ ਚਲੇ ਗਏ ਹਾਲਾਂਕਿ ਅਸੀਂ ਉਹਨਾਂ ਤੋਂ ਕੱਪੜਾ ਖਰੀਦਦੇ ਵੀ ਸੀ ਉਹ ਇੱਕ ਦਿਨ ਅਸੀਂ ਪਸੰਦ ਕਰਨ ਚਲੇ ਗਏ ਤੇ ਉਹਨੂੰ ਪਸੰਦ ਨਾ ਆਇਆ ਕਹਿੰਦਾ ਮੰਮੀ ਹੋਰ ਦੁਕਾਨ ਤੇ ਦੇਖਾਂਗੇ ਅਸੀਂ ਹੋਰ ਤੇ ਚਲੇ ਗਏ ਫਿਰ ਕਹਿੰਦਾ ਨਹੀਂ ਮੈਂ ਤਾਂ ਉਹੀ ਲੈਣਾ ਉਹਦੇ ਅਸੀਂ ਰੇਟ ਪੁੱਛਿਆ ਉਸੇ ਪੈਂਟ ਕੋਟ ਦਾ ਉਹਨਾਂ ਨੇ ਕੁਛ ਹੋਰ ਦੱਸਿਆ ਤੇ ਜਦੋਂ ਦੁਬਾਰਾ ਲੈਣ ਗਏ ਸੀ ਤਾਂ ਉਹਨਾਂ ਨੇ ਜਬਰਦਸਤੀ ਸਾਨੂੰ ਪੈਂਟ ਕੋਟ ਦੇਤਾ ਤੇ ਉਦੋਂ ਰੇਟ ਉਹਨਾਂ ਨੇ ਹੋਰ ਦੱਸਿਆ ਮੈਂ ਥੋੜਾ ਭੁੱਲ ਸੀ ਤੇ ਬੇਟੇ ਦੇ ਯਾਦ ਸੀਗਾ ਕਹਿੰਦਾ ਮੰਮੀ ਇਹ ਤਾਂ ਇੰਨੇ ਦਾ ਸੀ ਤੇ ਤੁਸੀਂ ਇੰਨੇ ਦਾ ਕਿਵੇਂ ਲਿਆਂਦਾ ਮੈਂ ਆਖਿਆ ਫੇਰ ਬਾਣੀਏ ਚਲਾਕੀ ਕਰ ਗਏ ਆਪਣੇ ਨਾਲ ਫਿਰ ਮੈਂ ਗਈ ਉਹ ਤਾਂ ਪੈਰ ਚ ਪਾਣੀ ਪੈਣ ਗਏ ਨਹੀਂ ਜੀ ਤੁਹਾਨੂੰ ਭੁੱਖਾ ਪੈਂਦਾ ਇੰਨੇ ਦਾ ਕਿਹਾ ਸੀ ਮੈਂ ਚਲੋ ਮੈਂ ਭੁੱਲ ਗਈ ਹੁਣ ਬੱਚੇ ਤਾਂ ਦਿਮਾਗ ਹੁੰਦੇ ਬੱਚੇ ਨੀ ਭੁੱਲ ਸਕਦੇ ਹੁੰਦੇ ਬਿਲਕੁਲ ਕਿਹਾ ਤੁਸੀਂ ਸੱਚ ਨਾਲ ਠੰਡੀ ਕੀਤੀ ਆ ਇਹ ਕਹਿੰਦੇ ਨਹੀਂ ਜੀ ਨਹੀਂ ਉਹ ਮੰਨੇ ਫਿਰ ਉਹਨਾਂ ਜਬਰਦਸਤੀ ਸਾਨੂੰ ਚਲੋ ਫਿਰ ਲੈਣਾ ਹੀ ਪਿਆ ਜਦੋਂ ਨਾ ਹੀ ਮੰਨੇ ਚਲਾਕੀ ਉਹਨਾਂ ਦੀ ਫਟ ਪਈ ਸੀ ਅਸੀਂ ਪਰ ਆਇਆ ਵੀ ਅਸੀਂ ਉਹਨੂੰ ਸਮਝਾ ਨੀ ਸਕੇ ਕਿਸੇ ਤਰ੍ਹਾਂ ਬਿਲਕੁਲ ਤੇ ਇਸੇ ਤਰ੍ਹਾਂ ਹੋਰ ਵੀ ਇੱਕ ਵਾਰੀ ਅਸੀਂ ਵੀ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ ਜਿਹੜਾ ਆਪਾਂ ਫੜ ਸਕੀਏ ਚਾਕੀ ਅਸੀਂ ਮੰਡੀ ਵਿਚ ਨਾ ਸਬਜ਼ੀ ਵੀ ਲਈ ਤੇ ਸੇਬ ਲਏ ਅਸੀਂ ਕਿਲੋ ਸੇਬ ਲਏ ਤੇ ਮੈਨੂੰ ਦੇਖਣ ਨੂੰ ਲੱਗਿਆ ਵੀ ਕਿਲੋ ਚ ਪੰਜ ਛੇ ਸੇਬ ਵੀ ਚੜ ਜਾਂਦੇ ਆ ਛੋਟੇ ਛੋਟੇ ਸੇਬ ਹੈ ਸਾਰੇ ਚਾਰ ਸੇਬ ਹੀ ਚੜੇ ਤੇ ਮੈਂ ਉੱਥੇ ਸਰਦਾਰ ਜੀ ਨੂੰ ਆਖਿਆ ਮੈਂ ਤਾਂ ਘੱਟ ਨੇ ਮੈਨੂੰ ਕਹਿੰਦੇ ਆ ਜਾ ਤੂੰ ਤਾਂ ਵਹਿਮ ਕਰਦੀ ਨਹੀਂ ਮੈਂ ਕਿਹਾ ਨਹੀਂ ਨਹੀਂ ਭਾਈ ਆਪਣੇ ਨਾਲ ਸਲਾਕੀ ਕਰ ਗਿਆ ਅਸੀਂ ਸਾਹਮਣੇ ਹੋਰ ਦੁਕਾਨ ਸੀ ਤੇ ਉੱਥੇ ਅਸੀਂ ਉਹ ਦੁਕਾਨ ਤੇ ਅਸੀਂ ਤੋਲ ਲਏ ਤੇ ਉਹ 700 ਗ੍ਰਾਮ ਨਿਕਲੇ 300 ਗ੍ਰਾਮ ਘੱਟ ਦਿੱਤੇ ਦੇਖ ਲੋ ਪੈਸੇ ਉਹਨੇ ਪੂਰੇ ਰੇਟ ਦੇ ਲਏ ਤੇ ਪੁੱਛਾ ਚੜਿਆ ਮੈਂ ਤਾਂ ਜਾ ਕੇ ਰੋ ਪਾਉਣ ਲੱਗ ਗਈ ਮੈਂ ਕਿਹਾ ਭਾਈ ਤੂੰ ਸਾਡੇ ਨਾਲ ਸਲਾਕੀ ਕੀਤੀ ਹੈ ਜੇ ਤੈਨੂੰ ਪੈਸੇ ਪੂਰੇ ਦੇ ਰਿਹਾ ਤੇ ਤੂੰ ਸੇਬ ਕਿਵੇਂ ਘੱਟ ਦੇ ਰਿਹਾ ਤੂੰ ਫਟਾਫਟ ਚੱਕ ਸੇਬ ਲਿਖਾ ਵਿੱਚ ਪਾ ਤੇ ਮੈਨੂੰ ਕਹਿੰਦਾ ਰੌਲਾ ਨਾ ਪਾਓ ਰੌਲਾ ਨਾ ਪਾਓ ਮਤਲਬ ਇਹ ਵੀ ਚਲਾਕੀ ਕਰਨ ਵਾਲੇ ਨੂੰ ਤੁਸੀਂ ਮੌਕੇ ਤੇ ਫਟਾਫਟ ਸਬਕ ਜਿਹੜਾ ਸਿਖਾ ਤਾ ਸੋ ਬਿਲਕੁਲ ਸੁਖਵਿੰਦਰ ਜੀ ਬਹੁਤ ਸੋਹਣੀ ਗੱਲ ਕਹੀ ਹੈ ਕਿ ਇਹ ਨਿੱਕੀਆਂ ਨਿੱਕੀਆਂ ਚਲਾਕੀਆਂ ਨਾ ਹਰ ਰੋਜ਼ ਸਾਡੇ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਆਉਂਦੀਆਂ ਜ਼ਰੂਰ ਨੇ ਤੇ ਕਈ ਵਾਰ ਅਸੀਂ ਸਮਝ ਜਾਂਦੇ ਹਾਂ ਕਈ ਵਾਰ ਅਸੀਂ ਬਸ ਬੋਲਣ ਦੇ ਚੱਕਰ ਦੇ ਵਿੱਚ ਵੀ ਨਹੀਂ ਛੱਡੋ ਕੀ ਬਹਿਸ ਕਰਨੀ ਆ ਅਸੀਂ ਤੁਰ ਆਉਂਦੇ ਹਾਂ ਪਰ ਬਾਅਦ ਦੇ ਵਿੱਚ ਮਨ ਦੇ ਵਿੱਚ ਜ਼ਰੂਰ ਰਹਿ ਕੇ ਸਵਾਲ ਆਉਂਦਾ ਹੈ ਕਿ ਅਸੀਂ ਇਸ ਚਲਾਕੀ ਨੂੰ ਫੜ ਤਾਂ ਲਿਆ ਸੀ ਪਰ ਅਸੀਂ ਬੋਲੇ ਨਹੀਂ ਬਹੁਤ ਸੋਹਣੀਆਂ ਗੱਲਾਂ ਸੁਖਵਿੰਦਰ ਜੀ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੇ ਲੋ ਜੀ ਇਹ ਸਨ ਸੁਖਵਿੰਦਰ ਕੌਰ ਬਹੁਤ ਸੋਹਣੀਆਂ ਗੱਲਾਂ ਦੱਸ ਕੇ ਗਏ ਨੇ ਕਿ ਨਿੱਕੀਆਂ ਨਿੱਕੀਆਂ ਚਲਾਕੀਆਂ ਬਾਜ਼ਾਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਉੱਥੋਂ ਹੀ ਸ਼ੁਰੂ ਹੋ ਜਾਂਦੀਆਂ ਨੇ ਸੋ ਪ੍ਰੋਗਰਾਮ ਦੇ ਵਿੱਚ ਗੁਰਪ੍ਰੀਤ ਕੈਂਥ ਜੀ ਬੁਢਲਾਡਾ ਤੋਂ ਕਾਲ ਮੇਰੇ ਕੋਲ ਸ਼ੋਅ ਹੋ ਰਹੀ ਹੈ ਪਰ ਫਿਲਹਾਲ ਆਪਣੇ ਨਾਲ ਜੁੜੇ ਹੋਏ ਨੇ ਮਨਪ੍ਰੀਤ ਕੌਰ ਜੀ ਪਿੰਡ ਵਾਂਦਰ ਤੋਂ ਤੇ 1805 ਨੰਬਰ ਜਿਹੜਾ ਸਾਡੇ ਨਾਲ ਕਨੈਕਟ ਹੋ ਚੁੱਕਿਆ ਕਿਹਨਾਂ ਦਾ ਨੰਬਰ ਹੈ ਤੇ ਫਿਰ ਹੈਲੋ ਬੋਲਣ ਤੇ ਪਤਾ ਲੱਗੂਗਾ ਫਿਲਹਾਲ ਆਪਾਂ ਮਨਪ੍ਰੀਤ ਜੀ ਵੱਲ ਚੱਲਦੇ ਹਾਂ ਜੋ ਪਿੰਡ ਵਾਂਦਰ ਤੋਂ ਪਹੁੰਚੇ ਨੇ ਜੀ ਪ੍ਰੋਗਰਾਮ ਚ ਚਲਾਕੀਆਂ ਦੀ ਲੰਬੀ ਜੀ ਲਿਸਟ ਤੇ ਗਾਥਾ ਲੈ ਕੇ ਪਹੁੰਚੇ ਨੇ ਉਹ ਤਾਂ ਹੁਣ ਮੈਨੂੰ ਨਹੀਂ ਪਤਾ ਤਾਂ ਜਦੋਂ ਆਪਾਂ ਮਨਪ੍ਰੀਤ ਜੀ ਨੂੰ ਬੁਲਾਵਾਂਗੇ ਨਾ ਉਦੋਂ ਹੀ ਪਤਾ ਲੱਗਣਾ ਮਨਪ੍ਰੀਤ ਜੀ ਸਵਾਗਤ ਪ੍ਰੋਗਰਾਮ ਚ ਰਾਮ ਰਾਮ ਗਗਨ ਜੀ ਜੈ ਰਾਮ ਜੀ ਕੀ ਇਹ ਰਾਮ ਰਾਮ ਕਿੱਧਰੋਂ ਆ ਗਿਆ ਅੱਜ ਫਿਰ ਮੈਂ ਤਾਂ ਪਤਾ ਨੀ ਨਵਾਂ ਸ਼ਬਦ ਲੈ ਕੇ ਆਉਣੀ ਤੁਹਾਨੂੰ ਚੌਪੀ ਕਰਾ ਦਿੰਦੀ ਜਿਹੜੇ ਨਵੇਂ ਨਵੇਂ ਚੀਜ਼ਾਂ ਦੇ ਐਕਸਪੈਰੀਮੈਂਟ ਨੇ ਫਿਰ ਮੈਨੂੰ ਸੋਚਣਾ ਪੈਂਦਾ ਨਾ ਵੀ ਇਹ ਤਜਰਬਾ ਜਿਹੜਾ ਉਹ ਕਿਹੜੇ ਪਾਸੇ ਨੂੰ ਜਾਊਗਾ ਕਿਹੜੇ ਕਿਹੜੇ ਆਈਡੀਆ ਲਾ ਕੇ ਤੁਸੀਂ ਨਵਾਂ ਤਰੀਕਾ ਕੱਢ ਕੇ ਲਿਆਏ ਹੋ ਤੇ ਹੁਣ ਰਾਮ ਰਾਮ ਜੀ ਜਿਹੜਾ ਤੁਸੀਂ ਕਿਹਾ ਤੇ ਮੈਨੂੰ ਫਿਰ ਉਵੇਂ ਦੇਣਾ ਪੈਣਾ ਸੀ ਨਾ ਜੈ ਰਾਮ ਜੀ ਕੀ ਹਾਂਜੀ ਜੈ ਰਾਮ ਜੀ ਕੀ ਜੀ ਤੇ ਫਿਰ ਕੀ ਕਹੋਗੇ ਚਲਾਕੀਆਂ ਦੇ ਬਾਰੇ ਵਾਹ ਪਿਆ ਕਿਤੇ ਚਲਾਕ ਲੋਕਾਂ ਨਾਲ ਬਹੁਤ ਪਿਆ ਜੀ ਖਾਸ ਕਰਕੇ ਰਿਸ਼ਤੇਦਾਰ ਬਹੁਤ ਚਲਾਕ ਆਈ ਹਾਏ ਹਾਏ ਮਤਲਬ ਜਿਆਦਾ ਜਾਂ ਕੋਈ ਦੋਸਤ ਮਿੱਤਰਾਂ ਵਿੱਚ ਕੋਈ ਚਲਾਕੀ ਚਲੂਕੀ ਨਹੀਂ ਹੁੰਦੀ ਰਿਸ਼ਤੇਦਾਰ ਜੀ ਬਹੁਤ ਚਲਾਕੀ ਕਰ ਜਾਂਦੇ ਅੱਛਾ ਮੈਨੂੰ ਇਹ ਦੱਸੋ ਸਭ ਤੋਂ ਜ਼ਿਆਦਾ ਚਲਾਕੀਆਂ ਕਿਹੜੇ ਰਿਸ਼ਤਿਆਂ ਚ ਹੁੰਦੀਆਂ ਨੇ ਸਾਰੇ ਨਾਲ ਰਿਸ਼ਤੇਦਾਰ ਚ ਚਲਾਕੀਆਂ ਹੁੰਦੀਆਂ ਜਾਣੀ ਕਿ ਮੰਨ ਕੇ ਚਲੋ ਆਪਾਂ ਕੋਈ ਕਿਸੇ ਦਾ ਰਿਸ਼ਤਾ ਰੁਸਤਾ ਕਰਾਉਣਾ ਜੀ ਉਦੋਂ ਬਹੁਤ ਝੂਠ ਬੋਲਦੇ ਆ ਇਹ ਚਲਾਕੀਆਂ ਬਹੁਤ ਮਾਰਦੇ ਆ ਮਤਲਬ ਆਪਾਂ ਕਹਿ ਸਕਦੇ ਕਿ ਜਿਹੜੇ ਵਿਚੋਲੇ ਹੁੰਦੇ ਨੇ ਪੂਰੇ ਚਲਾਕੀਆਂ ਦੇ ਪਲੰਦੇ ਹੁੰਦੇ ਆ ਚਲਾਕੀਆਂ ਬਹੁਤ ਝੂਠ ਬੋਲਦੇ ਬਾਅਦ ਚ ਪਹਿਲਾਂ ਕੁਛ ਹੋਰ ਹੁੰਦਾ ਜੀ ਬਾਅਦ ਚ ਕੁਛ ਹੋਰ ਹੁੰਦਾ ਹੈਗਾ ਉਹ ਕਹਿੰਦੇ ਹੁੰਦੇ ਆ ਨਾ ਜਾਂ ਤਾਂ ਰਾਹ ਪੈ ਜਾਣਗੇ ਜਾਂ ਵਾਹ ਪੈ ਜਾਣਗੇ ਪਹਿਲਾਂ ਤਾਂ ਆਪਾਂ ਕਰ ਲੈਂਦੇ ਸਾਰਾ ਕੁਛ ਤੇ ਮੁੜ ਕੇ ਜਦੋਂ ਥੋੜਾ ਕੁ ਸਮਾਂ ਲੰਘਦਾ 2-4 ਮੰਥ ਉਦੋਂ ਪਤਾ ਲੱਗਦਾ ਹੈਗਾ ਵੀ ਇਹ ਤਾਂ ਯਾਰ ਆਹ ਸਿਸਟਮ ਸੀ ਤੇ ਉਹ ਸਿਸਟਮ ਹੋ ਗਿਆ ਅਸੀਂ ਤਾਂ ਚਲਾਕੀਆਂ ਦਾ ਸ਼ਿਕਾਰ ਹੋ ਗਏ ਹਨਾ ਹੁਣ ਕਿਵੇਂ ਭੱਜੀ ਹਾਂਜੀ
मैं एक शेयर बोला जी। हाँ बिल्कुल जरूर। हाँ जी। प्यार इतना करो कि उसमें कोई जिद ना होवे ते ना कोई चलाकी होवे। भरोसा इतना करो कि उसमें कोई शक ना होवे ते ना चलाकी हो। क्या बात है। इंतजार इतना करो कि उसमें कोई वक्त ना होवे ते ना चलाकी हो। दोस्ती ऐसे करो कि उससे मिलने के बाद उनकी कोई हद ना रहे। वाह जी वाह मनप्रीत जी, बहुत सोहनिया गल्ला छांड छांड के लेके आने समाज दे विचों। ते बिल्कुल जी, बहुत सारे मायने जेड़े साडे मूहरे आ जांदे ने तुहाडियां गल्लां च, ते बहुत सोहनिया तुकबंदियां हुंदियां ने हमेशा दी तरह, ते बहुत वधिया लग्गिया। ते आ जेड़ा चलाकियां दा इक रिश्तेदारां दा पक्ष तुसीं नवां जिहा लैके आए हो ना, इहदियां कहानियां वी सुणांगे। ते तुहानूं रिश्तेदारां बहुत हुंदे आ जी, ना काफी आपदे आप नूं कई घवाउंदे आ जी। असीं ज्यादा रिचां, कई गरीब हुंदे आ, उह जिहड़े ज्यादा थोड़े जे तकड़े हुंदे ना, उह फिर गरीब बंदिआं नाल बहुत चलाकियां करदे आ। ते बंदे नूं बंदा ही नहीं समझदे। पानी हर एक आपके घरे खांदा जी, कोई जेड़ा ज्यादा तकड़ा हुंदा वो कोई सोना नहीं खा के पेंदा है ना, जेड़ा गरीब है वो मिट्टी नहीं खा के पेंदा। दो खाने हैं जी, है ना। बिल्कुल जी बिल्कुल। दो फुलके खाने, बस चलाकी फुलकियां करने का कोई फायदा ही नहीं। बस ऐ रखो भी चलो बस मोह प्यार है, जे गरीब है ओनू आपके नाल मान सम्मान नाल बराबर करो जी, जा ना के चलाकी करो। बिल्कुल, जे असीं एक दूजे नूं बराबर रखांगे ना, ते मैनूं लगदा है वी सानूं वी सुकून मिलूगा, दूजे की जिंदगी दे विच वी सुकून आऊगा। सो मनप्रीत जी, बहुत सोहनिया गल्लां प्रोग्राम दे नाल जुड़न दे लई, सांझ बनाउण दे लई बहुत बहुत शुक्रिया। सो इस वेले सुरजीत सिंह जी बहरीन तो जुड़ गए ने, पर उस तो पहला साडे नाल इक होर श्रोते ने 805 नंबर वाले, पहला पौना वाल चलदे आ, फिर आपां सुरजीत जी जो बहरीन तो जुड़े उन्हां वाल चलांगे। सो 805 जिन्हां दा लास्ट नंबर है, स्वागत जी प्रोग्राम च तुहाडा। गगनदीप जी नमस्कार। जी नमस्कार, सत श्री अकाल। चंदेल साहब जी की हाल ने? थैंक यू बहुत बढ़िया। गगनदीप जी बहुत बढ़िया, तुसी आपे सुनाओ। जी बिल्कुल मिंटू चंदेल जी, काफी दिन बाद प्रोग्राम च हाजरी, बड़ा बढ़िया लग्या। की कहोगे फिर अज विषय ते? एक्चुअली ना गगनदीप जी, मेनू ना मेनू हर रोज फोन लगाउण दी, मैं अपने अपने इजाजत नहीं दिंदा अपने आप नू। जी जी जी, क्योंकि अगर हर रोज किसी के घर जाइए ना, मेरे ख्याल रिस्पेक्ट घट ही होंदी है ज्यादा। पर ए अपना घर है, तो मैनू लगता भी एक अजिही साथ है जिथे जान नाल रिस्पेक्ट कदे नहीं घटदी। इस गल नू हमेशा नाल रखियो। देखो ना, एक घंटे का प्रोग्राम सिर्फ, इस तो ज्यादा तो है ही नहीं, है ना जी। क्योंकि आप कहने चलो कोई होर जरा 15 साल या 10 साल या 5 साल महीने या 2 महीने, उन्होंने कितने मौका मिल जाए तो मेरे को खुशी का ठिकाना नहीं दिता उस बंदे का। बिल्कुल बिल्कुल। और चलाकियां बारे मैं ना बहुत सोहनिया गल्ला कीतियां। पहली तो गल ना अपने जसविंदर जी बिन्नी पिग तो उन्होंने बहुत सोहनी गल की, मैं इना हासा आया उन्होंने गल सुन के, और तुसी भी खुश हो, बहुत मेनु बहुत चंगा लगा। क्योंकि मैं क्यों नहीं, एक्चुअली मैं ट्यून किया गया 6:40 से ट्यून किया गया जी, ठीक है। मैंने फिर थोड़े मेरे तो कस्टमर से इस करके मैं थोड़ा लेट हो गया। और चलाकियों बारे एक गल कहनी चाहवांगा, क्योंकि हर एक बंदे एक चलाकी हैगी है, वो बंदा इग्नोर नहीं कर सकता मैं चलाक नहीं हाँ। हर एक बंदा चलाक है, उन्हें यूज कितों करना, उन्हें यूज किदा करना वो पहली बंद जानता है, कदों यूज करना। बिल्कुल, यूज करेगा जरूर, पर कितने करूगा जे कोई शायद ना जान सके जा किस तरह भी है। देखो मैं एक दुकानदार हाँ, मैं एक हेयर ड्रेसर हाँ। तीन या चार बंदे इंसान की पर्सनैलिटी निखारते ने, नाई जे पेलू भाषा विच गल करिए, बिल्कुल नाई, टेलर मास्टर, डॉक्टर और मोची। बिल्कुल जी, इन्हां चौं बंदियां दी कदर करो। बिल्कुल, इन्हां कोई चलाक बन के ना दसो मैं तो तू मेरे मूहरे की है, मैं तो तू उपर नहीं। ये बंदे चार बंदे जेड़े इंसान की पर्सनैलिटी निखारते ने। क्या बात, उस बंदे की कदर करो जो तुहाडी पर्सनैलिटी निखारदा, नहीं तां फिर ओह तां फिर हैगा ही आ। मेरे को एक कस्टमर इथों मेरे लागे पिंड दा सीगा, और मैं हमेशा गगनदीप जी मैं हमेशा कहिंदा हुंदा वी है ना, हरेक दी कोई चलाक बनने की कोशिश ना करो, ओहदा जो भी ओहदा हक बनदा, ओहदी मेहनत बनदी है ना, ओहनू हस के दोगे ना, मेरे ख्याल उस बंदे दे चेहरे ते मुस्कान आ जाऊगी, हस के जे तुसी मेहनत दोगे तो उसकी, ठीक है। और ओ बंदा ना मेरे को तीन वारी उहने कहो मेरे तो कटिंग और दाढ़ी सैटिंग करा ली।
ਫਿਰ ਉਹ ਲਾਸਟ ਟਾਈਮ ਆਇਆ ਉਦੋਂ ਸਾਡੇ ਲਾਸਟ ਟਾਈਮ ਮੀਂਹ ਪਿਆ ਸੀਗਾ ਔਰ ਉਸ ਤੋਂ ਬਾਅਦ ਬਾਰਿਸ਼ ਨਹੀਂ ਹੋਈ ਹੁਣ ਤਾਂ ਚਲੋ ਮੌਸਮ ਠੀਕ ਆ ਦੇਖੋ ਉਹ ਬੰਦਾ ਮੈਨੂੰ ਕੁਰਸੀ ਤੇ ਬੈਠਣ ਤੋਂ ਪਹਿਲਾਂ ਕਹਿ ਤਾ ਭਾਜੀ ਮੇਰੇ ਤੋਂ ਪੈਸੇ ਹੈ ਨੀ ਗੇ ਮੈਂ ਤੁਹਾਨੂੰ ਅੱਜ ਜਾਂ ਸਵੇਰੇ ਮੈਂ ਤੁਹਾਨੂੰ ਪੈਸੇ ਦੇ ਦਾਂਗਾ ਮੈਂ ਫਿਰ ਉਹਨੂੰ ਕੁਰਸੀ ਤੇ ਬੈਠਣ ਤੋਂ ਪਹਿਲਾਂ ਮੈਂ ਕਿਹਾ ਅੱਗੇ ਵਾਸਤੇ ਫਿਰ ਜੇ ਤੁਸੀਂ ਦੇਗਾ ਤਾਂ ਠੀਕ ਹੈ ਨਹੀਂ ਤਾਂ ਅੱਗੇ ਵਾਸਤੇ ਉਧਾਰ ਨਹੀਂ ਹੋਣਾ ਨਹੀਂ ਜੀ ਬਿਲਕੁਲ ਔਰ ਉਹ ਤੁਸੀਂ ਬਿਲੀਵ ਕਰੋ ਹਜੇ ਤੱਕ ਮੇਰੇ ਤੋਂ ਆਇਆ ਨੀਗਾ ਮਹੀਨੇ ਤੋਂ ਉੱਪਰ ਹੋ ਗਿਆ ਵਜ੍ਹਾ ਕੀ ਆ ਚਲਾਕੀ ਕੀਤੀ ਮੇਰੇ ਨਾਲ ਬਿਲਕੁਲ ਬਿਲਕੁਲ ਮੈਂ ਸੁਨੇਹੇ ਵੀ ਭੇਜੋ ਉਸ ਬੰਦੇ ਕੋਲ ਮੈਂ ਕਿਹਾ ਮੇਰੇ ਜੋ ਜੇ ਦੇਖਿਆ ਮੇਰੇ ਵਾਸਤੇ ਤਾਂ ਬਹੁਤ ਕੁਛ ਆ 80-90 ਰੁਪਏ ਮੇਰੇ ਲਈ ਬਹੁਤ ਆ ਠੀਕ ਆ ਉਹਦੇ ਲਈ ਤਾਂ ਇੱਕ ਫ੍ਰੀ ਆਫ ਕੋਸਟ ਹੋ ਗਿਆ ਨਾ ਕਦੀ ਵੀ ਮੈਂ ਤਾਂ ਮੇਰਾ ਮੈਸੇਜ ਇਹੀ ਆ ਮੈਨੂੰ ਮੇਰੇ ਖਿਆਲ ਪੂਰੀ ਦੁਨੀਆਂ ਮੈਨੂੰ ਸੁਣਦੀ ਪਈ ਆ ਕਦੀ ਵੀ ਹੱਸ ਕੇ ਕਿਸੇ ਨੂੰ ਨਾ ਮਿਹਨਤ ਦੇਣੀ ਹੈ ਨਾ ਬਿਲਕੁਲ ਦੇ ਦਿਓ ਨਹੀਂ ਤਾਂ ਉਹਨੂੰ ਕਹਿੰਦੇ ਮੈਂ ਨਹੀਂ ਦੇ ਸਕਦਾ ਸਿੰਪਲ ਜੀ ਗੱਲ ਆ ਬਹੁਤ ਸੋਹਣੀ ਗੱਲ ਕਹੀ ਹੈ ਮਿੰਟੂ ਜੀ ਕਿਉਂਕਿ ਕੋਈ ਵੀ ਬੰਦਾ ਜੇ ਕੰਮ ਕਰਦਾ ਉਹ ਆਪਣੇ ਘਰ ਦੀ ਰੋਜੀ ਰੋਟੀ ਦਾ ਜ਼ਰੀਆ ਹੁੰਦਾ ਹਰ ਕੰਮ ਤੇ ਇਸ ਕਰਕੇ ਸਾਨੂੰ ਹਰ ਕੰਮ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਕਿਉਂਕਿ ਦੁਨੀਆਂ ਦੇ ਵਿੱਚ ਕੋਈ ਵੀ ਕੰਮ ਬੁਰਾ ਨਹੀਂ ਹੁੰਦਾ ਮਿਹਨਤ ਹਰ ਕੰਮ ਦੇ ਵਿੱਚ ਲੱਗਦੀ ਹੈ ਹਰ ਬੰਦਾ ਆਪਣੇ ਕੰਮ ਨੂੰ ਪਰਫੈਕਟ ਬਣਾਉਣ ਦੇ ਲਈ ਉਹਦੇ ਚ ਬਹੁਤ ਸਾਰੀ ਆਪਣੀ ਜਾਨ ਜਿਹੜੀ ਉਸ ਨੂੰ ਲਾਉਂਦਾ ਸੋ ਵਾਕਈ ਕਦੇ ਵੀ ਕਿਸੇ ਦੇ ਨਾਲ ਅਜਿਹੀ ਚਲਾਕੀ ਕਰਕੇ ਧੋਖਾ ਨਹੀਂ ਕਰਨਾ ਚਾਹੀਦਾ ਜਿਹੜਾ ਉਸਦੀ ਰੋਜੀ ਰੋਟੀ ਦੇ ਨਾਲ ਜੁੜਿਆ ਹੋਇਆ ਮੁੱਦਾ ਹੋਵੇ ਸੋ ਬਹੁਤ ਵਧੀਆ ਲੱਗਿਆ ਕਿ ਤੁਸੀਂ ਇਸ ਮੰਚ ਤੇ ਆ ਕੇ ਇਸ ਗੱਲ ਨੂੰ ਸਾਂਝਾ ਕੀਤਾ ਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਸਰੋਤਿਆਂ ਦੇ ਦੁਆਰਾ ਇਹ ਸੰਦੇਸ਼ ਜਿਹੜਾ ਅਜਿਹੇ ਲੋਕਾਂ ਤੱਕ ਜ਼ਰੂਰ ਪਹੁੰਚੂਗਾ ਜੇ ਕਦੇ ਨਾ ਕਦੇ ਕਿਤੇ ਨਾ ਕਿਤੇ ਇਸ ਗੱਲ ਨੂੰ ਸੋਚਦੇ ਨੇ ਸੋ ਬਹੁਤ ਬਹੁਤ ਸ਼ੁਕਰੀਆ ਮਿੰਟੂ ਚੰਦੇਲ ਜੀ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਆਪਣੀ ਦਿਲ ਦੀ ਗੱਲ ਸਾਂਝੀ ਕਰਨ ਦੇ ਲਈ ਸੋ ਬਿਲਕੁਲ ਜੀ ਕਿਤੇ ਕੰਮ ਕਾਰ ਸਾਡੀ ਜ਼ਿੰਦਗੀ ਸਾਡੀ ਰੋਜ਼ਮਰਾ ਦੀ ਕੰਮ ਕਾਰ ਨੇ ਨਾ ਸਾਡੇ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਸਾਡਾ ਕਰਮ ਹੁੰਦੇ ਨੇ ਸੋ ਇਨ੍ਹਾਂ ਕਰਮਾਂ ਦੇ ਵਿੱਚ ਸਾਨੂੰ ਕਦੇ ਬੇਈਮਾਨੀ ਨਹੀਂ ਕਰਨੀ ਚਾਹੀਦੀ ਸੁਰਜੀਤ ਜੀ ਬਹਿਰੀਨ ਤੋਂ ਜੁੜੇ ਨੇ ਚਲਦੇ ਆ ਜੀ ਸੁਰਜੀਤ ਜੀ ਵੱਲ ਸੋ ਸੁਰਜੀਤ ਜੀ ਸਵਾਗਤ ਪ੍ਰੋਗਰਾਮ ਚ ਧੰਨਵਾਦ ਦੀ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ ਸੁਰਜੀਤ ਜੀ ਅੱਜ ਚਲਾਕੀਆਂ ਚੱਲ ਰਹੀਆਂ ਨੇ ਬਹੁਤ ਸਾਰੀਆਂ ਚਲਾਕੀਆਂ ਅਸੀਂ ਫੜ ਰਹੇ ਹਾਂ ਤੇ ਬਹੁਤ ਸਾਰੀਆਂ ਚਲਾਕੀਆਂ ਬਾਰੇ ਜਾਣ ਰਹੇ ਹਾਂ ਕੀ ਕਹੋਗੇ ਜ਼ਿੰਦਗੀ ਇੱਕ ਚਲਾਕੀ ਹੈ ਨਾ ਅਸੀਂ ਕਹੀ ਜਾਈਏ ਨਾ ਇਹਨੂੰ ਮਾਨਣ ਚ ਕੋਈ ਗੁਰੇਜ ਨਹੀਂ ਹੈ ਕਿ ਦੁਨੀਆਂ ਚਲਾਕਾਂ ਦੀ ਆ ਦੁਨੀਆਂ ਚੱਲਦੀ ਚਲਾਕੀ ਦੇ ਨਾਲ ਜੇ ਤੁਹਾਡੇ ਚ ਚਲਾਕੀ ਨਹੀਂ ਆ ਤਾਂ ਤੁਸੀਂ ਪਿੱਛੇ ਰਹਿ ਜਾਓਗੇ ਬਿਲਕੁਲ ਇਹ ਗੁਣ ਹੀ ਹੈ ਨਾ ਜੇ ਮਗਰ ਇਹ ਅਵਗੁਣ ਜਦੋਂ ਬਣਦਾ ਹੈ ਜਦੋਂ ਕਿਸੇ ਨੂੰ ਤੁਸੀਂ ਮਾਰ ਕਰਦੇ ਹੋ ਜੇ ਤੁਸੀਂ ਉਦਾਂ ਚੁਸਤ ਚਲਾਕ ਹੋ ਆਪਣੇ ਅੱਗੇ ਨਿਕਲਦੇ ਹੋ ਇੱਕ ਆਪਣੇ ਟੈਲੈਂਟ ਨੂੰ ਨਿਖਾਰ ਕੇ ਜਾਂ ਆਪਣੀ ਮਿਹਨਤ ਨਾਲ ਚਲਾਕੀ ਕਰਕੇ ਜਾਂ ਕੋਈ ਨਜ਼ਰ ਚਲਾਕੀ ਦਾ ਮਤਲਬ ਕਈ ਤਰ੍ਹਾਂ ਆਪਾਂ ਇਹਨੂੰ ਲਾ ਸਕਦੇ ਵੀ ਜੇ ਚਲਾਕੀ ਤੁਸੀਂ ਕਰਦੇ ਹੋ ਕੋਈ ਚੀਜ਼ ਹੁੰਦਾ ਕਿ ਬੰਦਾ ਢਿੱਲਾ ਜਾ ਕਰ ਜਾਂਦਾ ਕੋਈ ਨਾ ਕਰ ਲਾਂਗੇ ਚਲਾਕ ਹੁੰਦੇ ਆ ਉਹ ਕੋਈ ਨਾ ਕੋਈ ਸ਼ਰਾਕ ਦੇਖਦੇ ਆ ਵੀ ਮਾੜੇ ਜਿਹਾ ਉਹਨੂੰ ਮਿਲਣਾ ਚਾਹੀਦਾ ਤੇ ਚਲਾਕੀ ਕਰਕੇ ਨਿਕਲ ਜਾਂਦੇ ਆ ਉਹ ਕੋਈ ਮਾੜੀ ਚਲਾਕੀ ਨਹੀਂ ਹੈ ਨਾ ਕਿ ਉਹ ਆਪਣਾ ਕਰ ਰਹੇ ਤੇ ਚਲਾਕੀ ਸਾਰੇ ਕਰਦੇ ਆ ਨਾ ਅਸੀਂ ਕਰਦੇ ਆ ਆਪਣੇ ਪਰਿਵਾਰਾਂ ਚ ਵੀ ਕਰਦੇ ਆ ਬਿਲਕੁਲ ਆਪਣੇ ਬੱਚਿਆਂ ਤੋਂ ਵੀ ਕਰਦੇ ਆ ਬੱਚੇ ਸਾਡੇ ਤੋਂ ਕਰਦੇ ਆ ਮਗਰ ਉਹ ਚਲਾਕੀ ਇੱਕ ਸਾਨੂੰ ਮਰਿਆਦਾ ਰੱਖਣੀ ਚਾਹੀਦੀ ਆ ਵੀ ਚਲਾਕੀ ਜਦੋਂ ਸਾਡੀ ਫੜੀ ਜਾਵੇ ਤਾਂ ਉਹਦਾ ਸਮਾਜਕ ਕੋਈ ਬਹੁਤਾ ਬੁਰਾ ਅਸਰ ਨਾ ਪਵੇ ਨਾ ਜਿੱਥੇ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋਣੇ ਹਾਂ ਯਾਰ ਤਾਂ ਮੈਂ ਕਾੜੇ ਕੰਮ ਲਈ ਚਲਾਕੀ ਕਰਦਾ ਸੀਗਾ ਜਾਣੀ ਕਰਦੇ ਤਾਂ ਅਸੀਂ ਸਾਰੇ ਹੀ ਆ ਸਾਨੂੰ ਸਟਾਰਟਿੰਗ ਤੇ ਸਾਡੇ ਪਰਿਵਾਰਾਂ ਚ ਸਿਖਾਇਆ ਜਾਂਦਾ ਜਾਂ ਅਸੀਂ ਦੇਖਦੇ ਆ ਇੱਕ ਦੂਜੇ ਤੋਂ ਅਸੀਂ ਘਰਾਂ ਚ ਕਿੱਦਾਂ ਕਿੱਦਾਂ ਕਰਦੇ ਆ ਕੋਈ ਗੱਲਾਂ ਨੇ ਕਿਸ ਤੋਂ ਲੁਕਾਉਂਦਾ ਕੋਈ ਕੋਈ ਚਲਾਕੀ ਕਰਦਾ ਜਿੱਦਾਂ ਕਿਸੇ ਨੂੰ ਕੁਛ ਦੱਸਦਾ ਆ ਮਗਰ ਉਹ ਉਹਦੇ ਜਿਹੜੀ ਸਮਾਜਕ ਪ੍ਰਭਾਵ ਇੰਨਾ ਗਲਤ ਨੀ ਪੈਂਦਾ ਨਾ ਬਾਕੀ ਮੇਰਾ ਤੁਸੀਂ ਇਹ ਮੰਨਣਾ ਕਿ ਅਸੀਂ ਜੇ ਸਾਡੇ ਜੇ ਨਾਲੋਂ ਆਪ ਚਲਾਕ ਬਣ ਜਾਈਏ ਤਾਂ ਉਹ ਵਧੀਆ ਆ ਜੇ ਹੁਣ ਅਸੀਂ ਕਹੀ ਆਵਾਂਗੇ ਬਈ ਉਹ ਯਾਰ ਇਹਨੂੰ ਮੈਨੂੰ ਚਲਾਕੀ ਕਰ ਗਿਆ ਉਹ ਤਾਂ ਭਾਈ ਕਰ ਗਿਆ ਹੁਣ ਤੂੰ ਹੁਣ ਬੈਠਣ ਹੱਥ ਹੱਥ ਰੱਖ ਕੇ ਥੋੜੀ ਬੈਠਣਾ ਸੁਰਜੀਤ ਜੀ ਆਪਾਂ ਕਹਿ ਸਕਦੇ ਨਾ ਵੀ ਚਲਾਕਾਂ ਨੂੰ ਚਲਾਕ ਹੋ ਕੇ ਟੱਕਰਾਂਗੇ ਨਾ ਤਾਂ ਜ਼ਿੰਦਗੀ ਜਿਉਣ ਦਾ ਜਿਹੜਾ ਆਨੰਦ ਆਊਗਾ ਤੇ ਜੇ ਅਸੀਂ ਚਲਾਕਾਂ ਦੀਆਂ ਚਲਾਕੀਆਂ ਨੂੰ ਦੇਖ ਕੇ ਝੁਰੀ ਜਾਵਾਂਗੇ ਨਾ ਤਾਂ ਮੈਨੂੰ ਲੱਗਦਾ ਸਮਾਂ ਵੀ ਖਰਾਬ ਹੋਊਗਾ ਅਸੀਂ ਪਿੱਛੇ ਵੀ ਰਹਾਂਗੇ ਹਾਂਜੀ ਇਹ ਜ਼ਿੰਦਗੀ ਨੇ ਤਾਂ ਰੁਕਣਾ ਨਹੀਂ ਇਹਨੇ ਤਾਂ ਚੱਲਣਾ ਹੈ ਨਾ ਜੇ ਆਪਾਂ ਕਹੀਏ ਸਾਡੇ ਨਾਲ ਸਾਡੇ ਕਰਕੇ ਜ਼ਿੰਦਗੀ ਰੁਕ ਜੂਗੀ ਸਾਡੇ ਨਾਲ ਕੋਈ ਫਰਕ ਪੈਜੂਗਾ ਨਾ ਇਹਨੇ ਤਾਂ ਜ਼ਿੰਦਗੀ ਹੈ ਨਾ ਮਗਰ ਉਹਦੇ ਨਾਲ ਅਸੀਂ ਜੇ ਜ਼ਿੰਦਗੀ ਦੇ ਨਾਲ ਦੁਨੀਆਂ ਦੇ ਨਾਲ ਚੱਲਣਾ ਹੈ ਤਾਂ ਸਾਨੂੰ ਦੁਨੀਆਂ ਦੇ ਨਾਲ ਚੱਲਣਾ ਪੈਣਾ ਹੈ ਤੇ ਇਹੀ ਇੱਕ ਵਧੀਆ ਹੈ ਕਿ ਚਲਾਕ ਬਣੋ ਮਗਰ ਚਲਾਕੀ ਕਿਸੇ ਦੇ ਨਾਲ ਕਿਸੇ ਦਾ ਮਾਨ ਸਨਮਾਨ ਕਿਸੇ ਨੂੰ ਇਹੋ ਜਿਹਾ ਨੁਕਸਾਨ ਪਾਉਂਦੇ ਕਿ ਉਹ ਕਈ ਲੋਕ ਜ਼ਿੰਦਗੀ ਖਰਾਬ ਕਰ ਦਿੰਦੇ ਕਿਸੇ ਦੀ ਨਾ ਬਿਲਕੁਲ ਕਹਿੰਦੇ ਹੁੰਦੇ ਚਲਾਕੀ ਕਰਦੇ ਆ ਨਾ ਬਸ ਉਹ ਇਹੋ ਜਿਹੀਆਂ ਜਿਹੜੀਆਂ ਘਾਤਕ ਚਲਾਕੀਆਂ ਉਹ ਨੀ ਸਾਨੂੰ ਕਰਨੀਆਂ ਚਾਹੀਦੀਆਂ ਮਗਰ ਫਿਰ ਵੀ ਜਿਸ ਨਾਲ ਹੁੰਦੀ ਵੀ ਆ ਜਾਂ ਕੋਈ ਕਰਦਾ ਵੀ ਆ ਹੱਥ ਦੇ ਹੱਥ ਰੱਖ ਕੇ ਬੈਠਣ ਦੇ ਨਾਲ ਮੇਰੇ ਖਿਆਲ ਚ ਤਾਂ ਚਲਾਕ ਬਣ ਜਾਣਾ ਠੀਕ ਆ ਜੀ ਜ਼ਿੰਦਗੀ ਜੀਣੀ ਅਸੀਂ
ਜ਼ਿੰਦਗੀ ਅਸੀਂ ਹੰਡਾਣੀ ਆ ਤੇ ਉਹ ਏਦਾਂ ਹੀ ਚੜ੍ਹਨੇ ਆ, ਦੁਨੀਆਂ ਏਦਾਂ ਹੀ ਕਰਦੀ ਆ ਤੇ ਬਾਕੀ ਸਭ ਤੋਂ ਬੈਸਟ ਇਹੀ ਆ ਜੀ, ਤੁਸੀਂ ਕੋਈ ਕਰਦਾ ਆ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ ਨਾ ਕਿ ਕੌਣ ਕੀ ਸਾਡੇ ਨਾਲ ਕਰ ਰਿਹਾ ਆ, ਕਈ ਦਫ਼ਾ ਅਸੀਂ ਜਾਣ ਬੁੱਝ ਕੇ ਵੀ ਸ਼ਿਕਾਰ ਹੋ ਜਾਂਦੇ ਹਾਂ, ਤੇ ਉਹਦੇ ਨਾਲ ਸਾਡਾ ਥੋੜਾ ਦਿਮਾਗ ਨੂੰ ਸ਼ਾਰਪ ਕਰੋ ਵੀ ਹਾਂ ਉਹ ਕਰ ਰਿਹਾ ਤੇ ਜੇ ਤੂੰ ਕਰਦਾ ਤੇ ਮੈਂ ਵੀ ਡਰਨਾ ਕਰੂੰਗਾ, ਏਦਾਂ ਫੇਰ ਗੱਲ ਕਰਨੀ। ਧੰਨਵਾਦ, ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣੀ ਗੱਲ ਕਹੀ ਹੈ। ਸੋ ਚਲਾਕਾਂ ਨੂੰ ਚਲਾਕ ਬਣ ਕੇ ਟੱਕਰਨਾ ਚਾਹੀਦਾ ਤਾਂ ਕਿ ਚਲਾਕੀਆਂ ਜਿਹੜੀਆਂ ਨੇ ਕਰਨ ਵਾਲੇ ਹੋਰ ਅਲਰਟ ਹੋਣ ਤੇ ਤੁਹਾਡਾ ਦਿਮਾਗ ਵੀ ਹਮੇਸ਼ਾ ਕੁਛ ਨਾ ਕੁਛ ਨਵਾਂ ਸੋਚੇ, ਕਿਉਂਕਿ ਜਦੋਂ ਸਾਡੇ ਦਿਮਾਗ ਨੂੰ ਕੋਈ ਟਾਸਕ ਮਿਲ ਜਾਂਦਾ ਨਾ, ਕੰਮ ਮਿਲ ਜਾਂਦਾ ਨਾ, ਫਿਰ ਦਿਮਾਗ ਜਿਹੜਾ ਬਹੁਤ ਸੋਹਣਾ ਕੰਮ ਕਰਦਾ ਤੇ ਇਸ ਕਰਕੇ ਤੁਹਾਡੇ ਚ ਸੁਸਤੀ ਵੀ ਨਹੀਂ ਆਊਗੀ। ਸੋ ਇਸ ਕਰਕੇ ਚਲਾਕਾਂ ਨੂੰ ਚਲਾਕ ਹੋ ਕੇ ਟੱਕਰੋ ਜੀ, ਦਿਮਾਗ ਵੀ ਤੇਜ਼ ਹੋਊਗਾ, ਦੁਨੀਆਦਾਰੀ ਵੀ ਸਿੱਖਣ ਨੂੰ ਮਿਲੂਗੀ ਤੇ ਮੈਨੂੰ ਲੱਗਦਾ ਵੀ ਫਿਰ ਤੁਸੀਂ ਅੱਗੇ ਵੀ ਵਧੋਗੇ। ਪ੍ਰੋਗਰਾਮ ਚ ਖੁਸ਼ਹਾਲ ਸਿੰਘ ਮਲ ਜੀ ਜੁੜੇ ਨੇ, ਨਾਲ ਨਾਲ ਹਰਮੇਲ ਜੀ, ਉਹਨਾਂ ਦਾ ਨੰਬਰ ਮੇਰੇ ਕੋਲ ਸ਼ੋਅ ਹੋ ਰਿਹਾ, ਗੁਰਪ੍ਰੀਤ ਕੈਂਥ ਜੀ ਜਿਹੜੇ ਆ ਉਹਨਾਂ ਦੀਆਂ ਵੀ ਮਿਸ ਕਾਲ ਸਾਡੇ ਕੋਲ ਇਸ ਮੰਚ ਤੇ ਸ਼ੋਅ ਹੋ ਰਹੀਆਂ ਨੇ। ਬੀ ਸਿੰਘ ਕੁਹਾਰ ਜੀ ਦੀਆਂ ਮਿਸ ਕਾਲਾਂ 20 ਪ੍ਰੋਗਰਾਮ ਚ ਆ ਚੁੱਕੀਆਂ ਨੇ। ਰਿੰਕੂ ਜੀ ਠੱਠੀ ਪਾਈ ਮੋਗਾ ਤੋਂ ਮਿਸ ਕਾਲ, ਸੋ ਤੁਹਾਡੀਆਂ ਸਾਰਿਆਂ ਦੀਆਂ ਮਿਸ ਕਾਲਾਂ ਤੇ ਸਾਰਿਆਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਸਾਂਝੀ ਕਰਨ ਦੀ। ਚਲਾਕੀਆਂ ਦਾ ਵਿਸ਼ਾ ਅੱਜ ਆਪਣਾ ਹੈਗਾ ਤੇ ਖੁਸ਼ਹਾਲ ਜੀ ਨਾਲ ਪਾਉਂਦੇ ਹਾਂ ਪਹਿਲਾਂ ਵਿਚਾਰਾਂ ਦੀ ਸਾਂਝ, ਫਿਰ ਤੁਹਾਡੇ ਮੈਸੇਜ ਜੋ ਮੇਰੇ ਕੋਲ ਪਹੁੰਚੇ ਉਹਨਾਂ ਵੱਲ ਚੱਲਾਂਗੇ ਤੇ ਨਾਲ ਨਾਲ ਸਟੇਟਸ ਦੇਖ ਕੇ ਤੁਸੀਂ ਸਾਰਿਆਂ ਨੇ ਦੱਸਣਾ ਜ਼ਰੂਰ ਹੈ ਜੀ ਕਿ ਜਿਹੜੀ ਇਸ ਵੇਲੇ ਆਪਾਂ ਫੋਟੋ ਅਪਡੇਟ ਕੀਤੀ ਹੈ ਸਟੇਟਸ ਤੇ, ਉਹ ਕਿਹੜੀ ਚੀਜ਼ ਹੈ, ਕਿਹੜਾ ਫਰੂਟ ਹੈ, ਕਿਹੜਾ ਫਲ ਹੈ, ਮੈਨੂੰ ਤੁਹਾਡੇ ਜਵਾਬ ਜਿਹੜੇ ਆ ਉਹਨਾਂ ਦਾ ਇੰਤਜ਼ਾਰ ਹੈ। ਸੋ ਸਵਾਗਤ ਖੁਸ਼ਹਾਲ ਜੀ ਪ੍ਰੋਗਰਾਮ ਚ। ਸਭ ਤੋਂ ਪਹਿਲਾਂ ਸਭ ਚੰਨ ਪ੍ਰਦੇਸੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਖੁਸ਼ਹਾਲ ਜੀ। ਕਿਉਂਕਿ ਪਾਸ ਨਹੀਂ ਫਿਰ ਵੀ ਸਭ ਨੂੰ ਪਿਆਰ ਕਰਦੇ ਹਾਂ, ਸੁਣ ਕੇ ਸਭ ਦੀ ਆਵਾਜ਼ ਸਭ ਨੂੰ ਯਾਦ ਕਰਦੇ ਹਾਂ, ਦਿਲ ਵਿੱਚ ਹੈ ਤੜਫ ਸਭ ਨੂੰ ਮਿਲਣੇ ਦੀ, ਹਰ ਵਕਤ ਮਿਲਣ ਦੀ ਫਰਿਆਦ ਕਰਦੇ ਹਾਂ। ਵਾਹ ਜੀ ਵਾਹ, ਬਹੁਤ ਸੋਹਣੇ ਅਲਫਾਜ਼, ਕੀ ਬਾਤ ਹੈ। ਸੋ ਵਾਕਿਆ ਹੀ ਚਲਾਕੀਆਂ ਬਹੁਤ ਅੱਜ ਰੂਪ ਧਾਰ ਗਈਆਂ, ਕੋਈ ਇਨਸਾਨ ਮੈਂ ਆਪਣੀ ਨਹੀਂ ਕਰਦਾ, ਹਰ ਇੱਕ ਕਿਤੇ ਨਾ ਕਿਤੇ ਜਿੱਥੇ ਬਚ ਜਾਂਦਾ ਜ਼ਰੂਰ ਕਰਦਾ, ਕਿਉਂਕਿ ਇੱਥੋਂ ਤੱਕ ਵੀ ਅੱਜ ਇਨਸਾਨ ਪਰਮਾਤਮਾ ਨੇ ਵੀ ਚਲਾਕੀ ਕਰ ਤੋਂ ਘੁਟੇਲ ਨਹੀਂ ਕਰਦਾ। ਤੁਸੀਂ ਕਿਤੇ ਮੈਂ ਨਾ ਕਈ ਵਾਰੀ ਮੈਂ ਗੁਰਦੁਆਰਾ ਸਾਹਿਬ ਤੋਂ ਨਾ ਜਦੋਂ ਗੁੱਲ ਖੋਲਦੇ ਮੈਂ ਟੁੱਟੀ ਉਹ ਕਰੰਸੀ ਲੈ ਕੇ ਆਉਣਾ ਹੁੰਦਾ, ਤੁਸੀਂ ਯਕੀਨ ਕਰੋ ਕਈ ਵਾਰ ਏਦਾਂ ਦੇ ਨੋਟ ਵਿੱਚ ਫਟੇ ਹੁੰਦੇ ਨਾ, ਬੰਦਾ ਆਪੇ ਦੇਖ ਕੇ ਪਾੜ ਕੇ ਸੈੱਟ ਹੋਊਗਾ, ਉੱਥੇ ਵੀ ਪਰਮਾਤਮਾ ਦੇ ਸਾਰੇ ਤੋਂ ਵੱਖਰੀ ਚਲਾਕੀ ਲੈ ਕੇ ਪਹੁੰਚੇ ਹੋਏ ਸਮਾਜ, ਕਿਉਂਕਿ ਉੱਥੇ ਮੈਂ ਅਕਸਰ ਲਿਆਉਂਦਾ ਰਹਿੰਦਾ, ਕਿਉਂਕਿ ਮੇਰਾ ਬੇਟਾ ਐਲ ਆਈ ਸੀ ਦੀ ਏਜੰਸੀ ਕਰਦਾ, ਸੋ ਮੈਂ ਜਿੱਥੇ ਵੀ ਕਿਤੇ ਗੁਰਦੁਆਰਾ ਹੁੰਦਾ ਜਾਂ ਹੋਰ ਜਾਂਦਾ ਮੈਂ ਜ਼ਰੂਰ ਡਿਮਾਂਡ ਕਰਦਾ, ਉਹ ਨਾ ਬੰਨ ਕੇ ਰੱਖੇ ਹੁੰਦੇ ਰਬੜ ਨਾਲ, ਜੋ ਕਿ ਬੰਦਾ ਘਰ ਆ ਕੇ ਦੇਖਦਾ ਨਾ ਫਿਰ ਪਤਾ ਲੱਗਦਾ ਵੀ ਚਲਾਕੀ ਪਰਮਾਤਮਾ ਨਾਲ ਕਿੱਥੇ ਹੋ ਰਹੀ ਆ। ਹੋਰ ਬੱਸ ਵਿੱਚ ਦੇਖਦੇ ਹਾਂ ਅਕਸਰ ਸਾਡਾ 3-4 ਸਾਲ ਦਾ ਬੱਚਾ ਹੁੰਦਾ, ਉਹਨੂੰ ਆਪਾਂ ਲੁਕੋਈ ਜਾਵਾਂਗੇ, ਇਹ ਸਾਡੇ 2.5 ਸਾਲ ਦਾ, ਜਦ ਕਿ ਬੱਚਾ ਅੰਦਰ ਬੈਠਾ ਚੁੰਡੀਆਂ ਵੱਢਦਾ ਹੁੰਦਾ ਵੀ ਮੇਰੇ ਨਾਲ ਗੱਲ ਕਰੋ ਮੈਂ, ਉਹ ਕਹਿ ਰਹੇ ਨਹੀਂ ਜੀ ਪੜ੍ਹ ਨੀ ਲੱਗਾ, ਨਿਆਣਾ ਉਸ ਵੇਲੇ ਕਹਿ ਵੀ ਹੁੰਦਾ, ਕਈ ਬੱਚੇ ਇੱਦਾਂ ਦੇ ਅੱਜ ਕੱਲ ਸ਼ਾਰਪ ਕਹਿ ਵੀ ਦਿੰਦੇ ਮੈਂ ਤਾਂ ਲੱਗੀ ਸਟੂਡੈਂਟ ਆ ਮੈਂ ਪੜ੍ਹਨਾ ਆ, ਪਰ ਆਪਾਂ ਢਿੱਲ ਨਹੀਂ ਕਰਦੇ ਉੱਥੇ ਵੀ ਚਲਾਕੀ ਕਰ ਦੋ, ਨਾ ਜੀ ਇਹ ਤਾਂ 2.5 ਸਾਲ ਤੋਂ ਹਜੇ ਛੋਟਾ ਹੈ, ਇਹ ਕਿੱਥੇ ਵਾਲੇ ਸਕੂਲੇ ਜਾਂਦਾ। ਸੋ ਹਰ ਪਾਸੇ ਕਿਸੇ ਨਾ ਕਿਸੇ ਝੂਠ ਦਾ ਬੋਲਬਾਲਾ ਆ। ਇੱਕ ਸਾਡੇ ਵੀ ਰਿਸ਼ਤੇਦਾਰੀ ਚ ਇੱਕ ਰਿਸ਼ਤਾ ਹੋਇਆ ਸੀਗਾ, ਤਾਂ ਉਹ ਕਹਿੰਦੇ ਜੀ ਮੁੰਡਾ ਡਰਾਈਵਰੀ ਕਰਦਾ, ਡਰਾਈਵਰ ਆ, ਮੰਨ ਗਿਆ ਚਲੋ ਠੀਕ ਆ ਬਈ, ਉਹ ਕੁੜੀ ਸੋਚ ਪੜੀ ਘੱਟ, ਜੋ ਬਾਅਦ ਦੇਖਿਆ ਤਾਂ ਉਹ ਜਿਸ ਸ਼ਹਿਰ ਦੇ ਵਿੱਚ ਗਏ ਮੈਂ ਉਹਨੂੰ ਖੁਦ ਰਕਸ਼ਾ ਚਲਾਉਂਦੇ ਦੇਖਿਆ। ਸੋ ਇਹੋ ਜਿਹੇ ਕਾਫੀ ਘਲੋਣੀਆਂ ਹਰਕਤਾਂ ਆਉਂਦੀਆਂ, ਆਪਾਂ ਸਕੂਲ ਦੇ ਵਿੱਚ ਪੜ੍ਹਦਿਆਂ ਵੀ ਦੇਖੀਦਾ, ਆਪਾਂ ਸਕੂਲ ਦੇ ਵਿੱਚ ਚਲਾਕੀ ਤੋਂ ਆਪਾਂ ਆਵਾਜ਼ ਨੀ ਆਉਂਦੇ, ਨਕਲ ਤੋਂ ਆਵਾਜ਼ ਨੀ ਆਉਂਦੇ, ਤੇ ਸਕੂਲੋਂ ਭੱਜਦੇ ਆ, ਕਦੇ ਸਿਰ ਦੁਖਦਾ, ਕਦੇ ਢਿੱਡ ਦੁਖਦਾ, ਸਾਡੇ ਵੀ ਪੋਤਾ ਸਵੇਰ ਨੂੰ ਨਹਾਉਂਦਾ ਨੀ, ਮੈਂ ਉਹਨੂੰ ਸਵੇਰੇ ਠਾਲਿਆ ਕਹਿੰਦਾ ਨਹੀਂ ਮੇਰੀ ਸਿਹਤ ਨੀ ਠੀਕ, ਢਿੱਡ ਦੁਖਦਾ, ਫਲਾਨਾ ਦੁਖਦਾ, ਉਹ ਇੰਨੇ ਬਹਾਨੇ ਇੰਨੀ ਚਲਾਕੀ ਕਰਦਾ, ਹਾਲੇ ਦੇਖੋ 5 ਸਾਲ ਦਾ, ਮੈਂ ਹੈਰਾਨ ਹੁੰਦਾ, ਮੈਂ ਕਿਹਾ ਏਡੇ ਤਾਂ ਬਹਾਨੇ ਅਸੀਂ ਕਦੇ ਨੀ ਲਾਏ ਜਿੱਦਾਂ ਦੇ ਇਹ ਲਾਉਂਦਾ ਜੀ। ਸੋ ਮੈਨੂੰ ਲੱਗਦਾ ਵੀ ਜਿਵੇਂ ਜਿਵੇਂ ਜ਼ਮਾਨਾ ਜਿਹੜਾ ਤੇਜ਼ ਹੋ ਰਿਹਾ ਤੇ ਜਨਰੇਸ਼ਨ ਜਿਹੜੀ ਹੈ ਉਹਦਾ ਜਿਹੜਾ ਦਿਮਾਗ ਹੈ ਉਹ ਵੀ ਜਿਹੜਾ ਵੱਖਰਾ ਹੋਈ ਜਾਂਦਾ। ਮੈਂ ਕਿਹਾ ਤੇਰਾ ਢਿੱਡ ਕਿਉਂ ਦੁੱਧ ਨੂੰ ਦੁੱਧ ਪੀਣਾ ਜੀ, ਨਾ ਕਹਿੰਦਾ ਮੰਮਾ ਨੇ ਮੈਨੂੰ ਰਾਤੀ ਐਪਲ ਜਾ ਕੇ ਦੇਤਾ, ਉਹ ਇੱਥੇ ਆ ਕਹਿੰਦਾ ਬੈਠਾ ਮੇਰੇ, ਦੇਖੋ ਬਹਾਨਾ ਕਿੱਦਾਂ ਕਰੂੰਗਾ। ਸੋ ਵਿਆਹਾਂ ਵਿੱਚ ਵੀ ਦੇਖੋ ਵਿਚੋਲਿਆਂ ਵਿੱਚ ਵੀ ਬਹੁਤ ਹੁੰਦਾ, ਸੋ ਜਦੋਂ ਆਪਾਂ ਰੇਹੜੀ ਵਾਲੇ ਦੇ ਜਾਂਦੇ ਹਾਂ ਜਾਂ ਤੁਸੀਂ ਕੋਈ ਚੀਜ਼ ਲਓਗੇ ਨਾ, ਤੁਸੀਂ ਉਸੇ ਸਕਿੰਟ ਖੋਲ ਕੇ ਦੇਖੋ ਤੁਹਾਡਾ ਲਿਫਾਫਾ ਚੇਂਜ ਹੋਏਗਾ, ਉਹਨਾਂ ਦੇ ਹੱਥ ਦੀ ਇੰਨੀ ਕਾਰਾਗਰੀ ਹੈ ਨਾ, ਉਹ ਤੁਹਾਡਾ ਲਿਫਾਫਾ ਹੀ ਚੇਂਜ ਕਰ ਦਿੰਦੇ ਆ, ਇਸ ਕਰਕੇ ਜਿਹੜਾ 700 ਗ੍ਰਾਮ ਵਾਲਾ ਉਹ ਤੁਹਾਡੇ ਤੋਲਿਓ ਨੀ ਹੁੰਦੇ, ਚੱਕ ਕੇ ਹੋਰ ਕਰ ਦਿੰਦੇ ਆ। ਜਦੋਂ ਨਾ ਕੋਈ ਵੀ ਇਹ ਬਿਹਾਰੀ ਲੋਕ ਤੋਲਦੇ ਆ ਜ਼ਿਆਦਾਤਰ ਇਹ ਲੋਕ, ਤੁਸੀਂ ਦੇਖੋ ਕੰਡੇ ਨੂੰ ਹੱਥ ਮਾਰੀ ਜਾਣਗੇ, ਉਹ ਮਾੜਾ ਜਿਹਾ ਦਬਾਅ ਪਵੇ ਤੇ ਦਬਾਅ ਪੈ ਕੇ ਉਹਦਾ ਵੇਟ ਆਟੋਮੈਟਿਕ ਉਹਨੂੰ ਕੰਡਾ ਹਿਲਦੇ ਆ ਸਾਰੇ ਲਾ ਲੈਣਾ ਲਿਫਾਫਾ, ਉੱਥੇ ਵੀ ਉਹ ਬਹੁਤ ਘੁਟਾਲਾ ਕਰਦੇ ਆ। ਬਾਕੀ ਪੈਸੇ ਦੀ ਖਾਤਰ ਦੁੱਧ ਵਿੱਚ ਦੇਖ ਲਓ ਕਿੰਨੀ ਚਲਾਕੀ ਹੁੰਦੀ, ਪਾਣੀ ਦੀ ਤੇ ਜਿਹੜੀ ਮਰਜ਼ੀ ਚੀਜ਼ ਲੈ ਲਓ, ਕਿਤੇ ਨਾ ਕਿਤੇ ਉਹ ਚਲਾਕੀ ਦਾ ਰੂਪ ਕਿਸੇ ਨਾ ਕਿਸੇ ਨਜ਼ਰੀਏ ਤੁਹਾਨੂੰ ਹਰ ਇੱਕ ਚੀਜ਼ ਵਿੱਚ ਮਿਲੇਗਾ। ਬਿਲਕੁਲ ਜੀ,
ਬਿਲਕੁਲ ਸੁਸ਼ਾਲ ਜੀ, ਵੈਸੇ ਇਹ ਚਲਾਕੀਆਂ ਜਿਹੜੀਆਂ ਨੇ ਉਹ ਸਾਡੇ ਨਾਲ ਨਾਲ ਚੱਲਦੀਆਂ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਹਮੇਸ਼ਾ ਦੇਖਣ ਨੂੰ ਮਿਲ ਜਾਂਦੀ। ਤੁਸੀਂ ਹੁਣ ਦੇਖੋ ਦੁੱਧ ਦੇ ਖੋਏ ਦਾ ਰੇਟ ਕੀ ਹੈ ਤੇ ਉਹ ਡੱਬਾ ਦੇਖੋ ਰੁਪਈ ਭਾਰ ਆ ਇੰਨੇ, ਜੇ ਤੁਸੀਂ ਦੋ ਚਾਰ ਜੋ ਰਸਗੁੱਲੇ ਕੱਢੋਗੇ ਤਾਂ ਕੰਡਾ ਉੱਤੇ ਨੂੰ ਆ ਜਾਂਦਾ, ਕਿਉਂਕਿ ਡੱਬਾ ਹੀ ਬਹੁਤ ਪਿਆ ਵਿੱਚ ਉਹਦੇ, ਡੱਬੇ ਦਾ ਵਜਨ ਬਹੁਤ ਹੈ, ਹਰੇਕ ਚੀਜ਼ ਦੇ ਵਿੱਚ ਮਿਲਾਵਟ ਹੈ, ਜਿਹੜੀ ਚੀਜ਼ ਆਪਾਂ ਦੇਖ ਨਹੀਂ ਸਕਦੇ ਅੱਖਾਂ ਸੋਲੇ ਨੇ ਆਪਣੇ, ਅੱਜ ਹਰ ਵਿੱਚ ਮਿਲਾਵਟ ਹੋ ਕੇ ਕੋਈ ਨਾ ਕੋਈ ਚਲਾਕੀ ਕਰਦਾ, ਪਰ ਤੁਹਾਡੇ ਫੋਨ ਤੇ ਚਲਾਕੀ ਨਹੀਂ, ਤੁਸੀਂ ਮਿਹਨਤ ਕਰਨੀ ਪੈਂਦੀ ਤਾਂ। ਜੀ ਬਿਲਕੁਲ ਖੁਸ਼ਹਾਲ ਜੀ, ਬਹੁਤ ਸਹੀ ਗੱਲ ਕਹੀ ਹੈ। ਸੋ ਇਸ ਗੱਲ ਦੀ ਤਾਂ ਮੈਂ ਗਰੰਟੀ ਦੇ ਸਕਦੀ ਹਾਂ ਕਿ ਆਪਣੇ ਇਸ ਫੋਨ ਤੇ ਆਪਾਂ ਕਦੇ ਵੀ ਚਲਾਕੀ ਨਹੀਂ ਕਰਦੇ ਹਾਂ, ਜਦੋਂ ਵੀ ਤੁਹਾਡੇ ਫੋਨ ਆਉਂਦੇ ਨੇ ਆਪਾਂ ਤੁਹਾਨੂੰ ਆਉਂਦੇ ਹਾਂ, ਜ਼ਰੂਰ ਲੈ ਕੇ ਆਉਂਦੇ ਹਾਂ। ਸੋ ਕਈ ਵਾਰ ਸਾਡੇ ਵਸੋਂ ਗੱਲ ਬਾਹਰ ਹੋ ਜਾਂਦੀ ਹੈ ਕਿ ਕਾਲਾਂ ਬਹੁਤ ਹੋ ਜਾਂਦੀਆਂ ਨੇ ਤੇ ਕਾਲਾਂ ਪਿੱਕ ਨਹੀਂ ਹੁੰਦੀਆਂ, ਉਹਦੇ ਲਈ ਆਪਾਂ ਹਮੇਸ਼ਾ ਮਾਫੀ ਵੀ ਮੰਗਦੇ ਹਾਂ। ਜੀ ਤੇ ਸਕੂਲ ਚ ਪੜਿਆ ਉੱਥੇ ਅਸੀਂ ਰਾਤਾਂ ਰਹਿੰਦੇ ਹੁੰਦੇ ਸੀਗੇ, ਜਿੱਦਾਂ ਅਸੀਂ ਇੱਕ ਕਮਰੇ ਵਿੱਚ 36 ਜਣੇ ਹੁੰਦੇ, ਜਿਹੜੇ ਸਾਡੇ ਪ੍ਰਿੰਸੀਪਲ ਸੀ ਨਾ ਉਹ ਵੀ ਬੜੇ ਸ਼ਾਰਪ ਹੁੰਦੇ ਸੀ, ਪੁਰਾਣੇ ਗੁਰੂ ਜਿਹੜੇ ਹੋਰ ਬੜੇ, ਅੱਜ ਕੱਲ ਉਹ ਇੱਦਾਂ ਟੀਚਰ ਆ ਜੋ ਚਲੋ ਹੈ ਨੀ, ਉਹ ਜਦੋਂ ਅਸੀਂ ਗੁਜਰਾਤ ਨੂੰ ਕਿਤੇ ਨਾ ਇੱਕ ਦੋ ਨੇ ਫਿਲਮ ਦੇਖਣ ਦੌੜ ਜਾਣਾ, ਉਹਨੇ ਬੈਠਿਆਂ ਦੀਆਂ ਰਜਾਈਆਂ ਗੱਲ ਲੈਣੀਆਂ ਕਿੰਨੀਆਂ, ਉਹਨੂੰ ਕਹਿੰਦਾ 34 ਰਜਾਈਆਂ, ਇਹ ਬੰਦੇ 36 ਬੰਦੇ 34 ਜਾਣੇ, ਇਹ ਵੀ 34 ਜਾਣੇ ਬੈਠੇ, ਦੋ ਰਜਾਈਆਂ ਪੂਰੀਆਂ ਆ। ਫਿਰ ਉੱਥੇ ਵੀ ਚਲਾਕੀ ਜਿਹੜੀ ਫੜੀ ਜਾਂਦੀ ਸੀਗੀ, ਇਹੋ ਜਿਹੇ ਉਸ ਸਕੂਲ ਦੇ ਜਿਹੜੇ ਸਮਾਂ ਸੀ ਉਹ ਚਲਾਕੀਆਂ ਜਿਹੜੀਆਂ ਆਪਣੀਆਂ ਬਚਪਨ ਦੀਆਂ ਉਹ ਤਾਂ ਕੁਛ ਹੈਗੀਆਂ ਵਧੀਆ ਸੀਗੀਆਂ, ਕਿਉਂਕਿ ਜਿਹੜੀ ਅੱਜ ਹਰ ਇੱਕ ਕੰਮ ਦੇ ਵਿੱਚ ਹਰ ਚੀਜ਼ ਦੇ ਵਿੱਚ ਚਲਾਕੀ ਹੈ ਇਹੋ ਜਿਹੀ ਨਹੀਂ ਹੋਣੀ ਚਾਹੀਦੀ, ਅੱਜ ਕੱਲ੍ਹ ਤਾਂ ਪਿਆਰਾਂ ਦੇ ਵਿੱਚ ਵੀ ਚਲਾਕੀਆਂ ਹੋਵੇਗੀਆਂ। ਬਿਲਕੁਲ ਖੁਸ਼ਹਾਲ ਜੀ, ਬਹੁਤ ਸਹੀ ਗੱਲ ਕਹੀ ਹੈ। ਸੋ ਅੱਜ ਕੱਲ ਦੀਆਂ ਚਲਾਕੀਆਂ ਇੱਕ ਦੂਜੇ ਨੂੰ ਪਿੱਛੇ ਤੱਕਣ ਵੱਲ ਹੁੰਦੀਆਂ ਨੇ, ਸੋ ਇਹ ਨਹੀਂ ਹੋਣੀਆਂ ਚਾਹੀਦੀਆਂ। ਕਿਸੇ ਦਾ ਨੁਕਸਾਨ ਕਰਨ ਵਾਲੀ ਚਲਾਕੀ ਜਿਹੜੀ ਹੈ ਕਦੇ ਨਹੀਂ ਕਰਨੀ ਚਾਹੀਦੀ। ਸੋ ਬਹੁਤ ਸੋਹਣੀਆਂ ਗੱਲਾਂ ਦੀ ਸਾਂਝ ਪਾਈ, ਬਹੁਤ ਵਧੀਆ ਲੱਗਿਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਜੀ, ਇਹ ਸਨ ਖੁਸ਼ਹਾਲ ਜੀ ਜੋ ਪ੍ਰੋਗਰਾਮ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਚਲਾਕੀਆਂ ਦੱਸ ਕੇ ਗਏ ਨੇ, ਤੇ ਖੁਸ਼ਹਾਲ ਜੀ ਦੀ ਇੱਕ ਗੱਲ ਤੋਂ ਮੈਨੂੰ ਵੀ ਇੱਕ ਗੱਲ ਯਾਦ ਆ ਗਈ, ਜਿੱਦਾਂ ਉਨ੍ਹਾਂ ਨੇ ਕਿਹਾ ਕਿ ਬੱਚੇ ਦੀ ਟਿਕਟ ਕਟਾਉਣ ਦੇ ਲਈ ਅਸੀਂ ਬੱਚੇ ਨੂੰ ਗੋਦੀ ਚ ਬਿਠਾ ਲੈਂਦੇ ਹਾਂ ਤੇ ਛੋਟੇ ਜਿਹੜਾ ਸਾਲ ਯਾਨੀ ਕਿ ਉਮਰ ਜਿਹੜੀ ਹੈ ਕਟਾ ਦਿੰਦੇ ਹਾਂ। ਸੋ ਇਸੇ ਤਰੀਕੇ ਦਾ ਪਰਸੋਂ ਇੱਕ ਇੰਸੀਡੈਂਟ ਜਿਹੜਾ ਬਿਲਕੁਲ ਮੈਂ ਲਾਈਵ ਦੇਖਿਆ। ਸੋ ਮੂਵੀ ਦੇਖਣ ਗਏ ਤਾਂ ਉੱਥੇ ਇੱਕ ਬੱਚਾ ਜਿਹੜਾ ਗੋਦੀ ਚੱਕਿਆ ਹੋਇਆ ਸੀਗਾ, ਜਿਹੜਾ ਕਿ ਗੋਦੀ ਚੱਕਣ ਵਾਲਾ ਲੱਗਦਾ ਨਹੀਂ ਸੀਗਾ, ਤੇ ਉੱਥੇ ਵੀ ਇਹ ਬਹਿਸ ਚੱਲ ਰਹੀ ਸੀ ਕਿ ਬੱਚੇ ਦੀ ਉਮਰ ਉਨੀ ਨਹੀਂ ਹੈ ਜਿੰਨੀ ਤੁਸੀਂ ਦੱਸ ਰਹੇ ਹੋ, ਤੇ ਸਿਰਫ ਇੱਕ ਟਿਕਟ ਦੇ ਪੈਸੇ ਬਚਾਉਣ ਦੇ ਲਈ ਇਹ ਸਾਰਾ ਜਿਹੜਾ ਚਲਾਕੀ ਕੀਤੀ ਗਈ ਸੀ। ਪਰ ਕਦੇ ਕਦੇ ਚਲਾਕੀ ਫੜੀ ਵੀ ਜਾਂਦੀ ਹੈ, ਤੇ ਜਦੋਂ ਚਲਾਕੀ ਫੜੀ ਜਾਂਦੀ ਹੈ ਤੇ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਨਮੋਸ਼ੀ ਦਾ ਸਾਹਮਣਾ ਸਾਨੂੰ ਕਰਨਾ ਪੈ ਜਾਂਦਾ। ਸੋ ਇਹ ਇੱਕ ਬਿਲਕੁਲ ਅੱਖੀਂ ਦੇਖੀ ਐਗਜ਼ਾਮਪਲ ਜਿਹੜੀ ਆਪਾਂ ਦੋ ਦਿਨ ਪਹਿਲਾਂ ਹੀ ਵੇਖੀ ਆ। ਸੋ ਅਜਿਹੇ ਕਿੱਸੇ ਜ਼ਿੰਦਗੀ ਚ ਵੇਖਣ ਨੂੰ ਜ਼ਰੂਰ ਮਿਲ ਜਾਂਦੇ ਆ। ਸੋ ਪ੍ਰੋਗਰਾਮ ਤੁਹਾਡਾ ਆਪਣਾ ਦੀਪ ਲਾਈਵ ਸ਼ੋਅ, ਹੁਣ ਆਪਾਂ ਥੋੜਾ ਜਿਹਾ ਸੁਨੇਹਿਆਂ ਦੀ ਦੁਨੀਆਂ ਵੱਲ ਚੱਲੀਏ, ਕਿਉਂਕਿ ਸੁਨੇਹੇ ਜਿਹੜੇ ਆ ਮੇਰੇ ਕੋਲ ਬਹੁਤ ਸਾਰੇ ਤੁਹਾਡੇ ਪਹੁੰਚੇ ਹੋਏ ਨੇ। ਸੋ ਲੋ ਜੀ, ਜੱਸੀ ਚਾਹਲ ਜੀ ਮਲੇਰਕੋਟਲਾ ਤੋਂ ਬਹੁਤ ਸਾਰੇ ਸੁਨੇਹਿਆਂ ਦੇ ਨਾਲ ਜੁੜ ਗਏ ਨੇ, ਤੇ ਇਸ ਵੇਲੇ ਸਾਡੇ ਨਾਲ ਲਾਈਨ ਤੇ ਕਨੈਕਟਡ ਨੇ ਹਰਮੇਲ ਜੀ ਬਠਿੰਡਾ ਤੋਂ। ਸੋ ਹਰਮੇਲ ਜੀ, ਥੋੜੀ ਕੁ ਚਿਰ ਬਾਅਦ ਆਪਾਂ ਚੱਲਦੇ ਆਨ ਏਅਰ, ਪਹਿਲਾਂ ਥੋੜੇ ਜਿਹੇ ਸੁਨੇਹੇ ਜਿਹੜੇ ਆ ਸਾਂਝੇ ਕਰ ਦਈਏ। ਜੱਸੀ ਚਾਹਲ ਜੀ ਕਹਿ ਰਹੇ ਨੇ ਜੀ ਕਿ ਨਰਿੰਦਰ ਮੋਦੀ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੀ ਔਰਤਾਂ ਦੇ ਨਾਲ ਚਲਾਕੀ ਕਰ ਗਿਆ, ਕਹਿੰਦੇ 1,000 ਰੁਪਏ ਹਜੇ ਤੱਕ ਸਾਡੇ ਖਾਤਿਆਂ ਚ ਨਹੀਂ ਪਹੁੰਚੇ ਆ। ਸੋ ਬਿਲਕੁਲ ਜੱਸੀ ਜੀ, ਆ ਵੀ ਇੱਕ ਚਲਾਕੀ ਜਿਹੜੀ ਹੈ ਤੁਸੀਂ ਜਿਹੜਾ ਮੰਚ ਤੇ ਲੈ ਕੇ ਆਏ ਹੋ, ਤੇ ਨਾਲ ਨਾਲ ਕਹਿ ਰਿਹਾ ਜੀ ਚਲਾਕੀਆਂ ਕਰਨ ਦੇ ਵਿੱਚ ਲੁਧਿਆਣਾ ਤੇ ਅੰਮ੍ਰਿਤਸਰ ਸਕੇ ਭਰਾ ਨੇ ਕਈ ਵਾਰ, ਕਹਿੰਦੇ ਠੱਗੀ ਵੀ ਵੱਜੀ ਹੈ ਮੇਰੇ ਨਾਲ ਸ਼ਾਪਿੰਗ ਦੇ ਵਿੱਚ। ਕੱਲ ਪਰਸੋਂ ਹੀ ਕਹਿੰਦੇ ਜੰਮੂ ਦੇ ਬਾਜ਼ਾਰ ਦੇ ਵਿੱਚ ਵੈਸ਼ਨੋ ਮਾਤਾ ਦਾ ਪ੍ਰਸ਼ਾਦ ਲਿਆਂਦਾ ਸੀ, ਸਾਰਾ ਸੁੱਟਿਆ, ਉੱਥੇ ਬੈਠੇ ਲੋਕ ਵੀ ਨਹੀਂ ਟਲਦੇ ਚਲਾਕੀਆਂ ਕਰਨ ਤੋਂ। ਸੋ ਬਿਲਕੁਲ ਜੱਸੀ ਜੀ, ਗੱਲ ਸਹੀ ਹੈ, ਇਹ ਚਲਾਕੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਦੇ ਨਾ ਕਦੇ ਸਾਡੇ ਸਾਹਮਣੇ ਆਉਂਦੀਆਂ ਨੇ। ਖਾਸ ਤੌਰ ਤੇ ਉਸ ਵੇਲੇ ਬਹੁਤ ਦੁੱਖ ਹੁੰਦਾ ਜਿੱਥੇ ਅਸੀਂ ਕਦੇ ਉਮੀਦ ਨਹੀਂ ਕਰਦੇ, ਜਿੱਥੇ ਅਸੀਂ ਕਲਪਨਾ ਨਹੀਂ ਕਰ ਸਕਦੇ ਨਾ ਕਿ ਚਲਾਕੀ ਹੋ ਸਕਦੀ ਹੈ, ਉੱਥੇ ਵੀ ਜਦੋਂ ਚਲਾਕੀ ਹੁੰਦੀ ਹੈ ਤਾਂ ਵਾਕਈ ਦਿਲ ਨੂੰ ਠੇਸ ਵੀ ਪਹੁੰਚਦੀ ਹੈ, ਮਨ ਉਦਾਸ ਵੀ ਹੁੰਦਾ ਕਿ ਅੱਜ ਕੱਲ ਕੋਈ ਵੀ ਜਗ੍ਹਾ ਜਿਹੜੀ ਹੈ ਵਿਸ਼ਵਾਸ ਲਾਇਕ ਨਹੀਂ ਰਹੀ ਹੈ। ਸੋ ਰਸ਼ਪਾਲ ਜੀ, ਕਾਫੀ ਦਿਨਾਂ ਬਾਅਦ ਲੰਡਨ ਤੋਂ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਰਹੇ ਨੇ ਮੈਸੇਜ ਦੇ ਜ਼ਰੀਏ। ਸਤਿ ਸ੍ਰੀ ਅਕਾਲ ਗਗਨ ਜੀ, ਹਾਜ਼ਰੀ ਕਬੂਲ ਕਰੋ। ਸੋ ਬਿਲਕੁਲ ਕਬੂਲ ਤੁਹਾਡੀ ਹਾਜ਼ਰੀ, ਕਹਿ ਰਿਹਾ ਜੀ ਅੱਜ ਦਾ ਵਿਚਾਰ ਬਹੁਤ ਹੀ ਖੂਬਸੂਰਤ ਸੀ, ਇੰਜ ਨਹੀਂ ਕਿ ਤੇਰੀ ਚਲਾਕੀ ਨਹੀਂ ਸਮਝਦੇ, ਚੁੱਪ ਰਹਿ ਰਿਸ਼ਤਿਆਂ ਦਾ ਲਿਹਾਜ਼ ਰੱਖਦੇ ਆ। ਕਿਆ ਬਾਤ ਹੈ ਰਸ਼ਪਾਲ ਜੀ, ਬਹੁਤ ਸੋਹਣੀਆਂ ਲਾਈਨਾਂ। ਸੋ ਗੱਲ ਸਹੀ ਹੈ, ਰਿਸ਼ਤਿਆਂ ਦਾ ਲਿਹਾਜ਼ ਰੱਖਣ ਦੇ ਲਈ ਵੀ ਬਹੁਤ ਸਾਰੀਆਂ ਚਲਾਕੀਆਂ ਹਜ਼ਮ ਕਰਦੇ ਆ ਅਸੀਂ, ਤੇ ਮਨ ਦੇ ਵਿੱਚ ਸਮਾ ਲੈਂਦੇ ਆ। ਹਾਂ, ਇਹ ਸਾਡੇ ਗੱਲ ਹੈ ਕਿ ਉਹ ਰਹਿ ਰਹਿ ਕੇ ਸਾਡੇ ਮਨ ਨੂੰ ਪਰੇਸ਼ਾਨ ਤੰਗ ਜ਼ਰੂਰ ਕਰਦੀਆਂ ਨੇ। ਸੋ ਮਨਪ੍ਰੀਤ ਜੀ ਪਿੰਡ ਵਾਂਦਰ ਤੋਂ ਕਹਿੰਦੇ ਆ ਜੀ, ਉਹਦੇ ਸੁਪਨੇ ਵੱਡੇ ਸੀ, ਮੈਨੂੰ ਉਹਨੇ ਤਾਂ ਛੱਡਿਆ, ਮੇਰਾ ਟਾਈਮ ਥੋੜਾ ਖਰਾਬ ਚੱਲਿਆ ਸੀ, ਮੈਨੂੰ ਉਹਨੇ ਤਾਂ ਛੱਡਿਆ, ਹਰ ਇੱਕ ਰੀਝ ਪੁਗਾ ਦਿੰਦਾ, ਉਹਦੀ ਖੁਸ਼ੀ ਦੇ ਲਈ ਖੁਦ ਨੂੰ ਮਿਟਾ ਦਿੰਦਾ, ਉਹਨੂੰ ਮਿਲ ਕੇ ਗਏ ਸੀ ਜਸ਼ਨ ਸ਼ਾਇਦ ਵੱਡੇ ਸੀ, ਮੈਨੂੰ ਉਹਨੇ ਤਾਂ ਛੱਡਿਆ। ਜਸ਼ਨ ਜਿਹੜੇ ਮੇਰੇ ਖਿਆਲ ਚ ਰਾਈਟਰ ਨੇ, ਉਹਨਾਂ ਦੀ ਲਿਖੀ ਹੋਈ ਇਹ ਰਚਨਾ। ਤੇ ਸਭੇ ਐਪਲ ਹੈਗੇ ਨੇ
ਹੈਪੀ ਜੀ ਬੈਲਜੀਅਮ ਤੋਂ। ਸੋ ਹੈਪੀ ਜੀ ਦੱਸਿਓ ਵੀ ਇਹ ਕੀ ਚੀਜ਼ ਹੈ, ਐਪਲ ਹੈਗੇ ਆ ਜਾਂ ਨਹੀਂ। ਤੇ ਰਾਮ ਸਰੂਪ ਜੀ ਫਰੀਦਕੋਟ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ ਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਆਪਾਂ ਹਰਮੇਲ ਜੀ ਵੱਲ ਚੱਲਦੇ ਆ, ਕਾਫੀ ਲੰਬੇ ਸਮੇਂ ਤੋਂ ਕਾਲ ਜਿਹੜੀ ਹੈ ਕਨੈਕਟਡ ਹੈ। ਸੋ ਸਵਾਗਤ ਹਰਮੇਲ ਜੀ ਪ੍ਰੋਗਰਾਮ ਚ। ਭੈਣ ਗਗਨ ਜੀ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ। ਭੈਣ ਗਗਨ ਜੀ, ਅੱਜ ਤੋਂ ਨਾ ਜਿਹੜੀ ਚਲਾਕੀ ਦੀ ਗੱਲ, ਜਿਵੇਂ ਜਸਵਿੰਦਰ ਜੀ ਦੱਸ ਕੇ ਗਏ ਵੀ ਮੋਦੀ ਨੇ ਚਲਾਕੀ ਕੀਤੀ ਜੀ, ਤੇ ਅੱਜ ਨਾ ਜੀ ਮੋਦੀ ਦੇ ਜਿਹੜੇ ਮੋਦੀ ਦੀ ਚਲਾਕੀਆਂ ਸੀ ਉਹਨਾਂ ਨੂੰ ਨਾ ਕਈ ਘਰਾਂ ਘਰ ਆਏ ਤੇ ਘਰਾਂ ਨੇ ਪਵਾੜੇ ਪਵਾਏ ਆ ਜੀ। ਉਹ ਨਾ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਵਿਆਹ ਤੇ ਜਾਣਾ ਹਨਾ, ਹੁਣ ਤਿਆਰ ਹੋਏ ਬੈਠੇ ਆ ਤੇ ਮੈਂ ਘਰੋਂ ਤਿਆਰ ਤੁਰ ਹੋ ਕੇ ਨਾ, ਤੇ ਉਹ ਘਰ ਵਾਲੀ ਕਹਿੰਦੇ ਤੇ ਜਵਾਕ ਕਹਿੰਦੇ ਚੱਲੋ ਹਾਂ, ਤੇ ਮੈਂ ਨਾ ਉਹਨਾਂ ਨੇ ਚਲਾਕੀ ਕਰਕੇ ਆਇਆ। ਉਹ ਕਹਿੰਦੇ ਰੇਡੀਓ ਰੂਡੀਓ ਨਾ ਸੁਣਿਓ ਅੱਜ, ਤੁਸੀਂ ਘੰਟਾ ਲਾ ਦਿੰਦੇ ਹੋ। ਤੇ ਮੈਂ ਆਖਿਆ ਨਾ, ਮੈਂ ਕਿਹਾ ਠੀਕ ਆ ਮੈਂ ਨਹੀਂ ਸੁਣਦਾ। ਮੈਂ ਨਾ ਉਹਨਾਂ ਨੂੰ ਬਹਾਨਾ ਪਤਾ ਕੀ ਮਾਰਿਆ, ਮੈਂ ਕਿਹਾ ਮੈਂ ਨਾ ਕੋਈ ਕਲਾਇੰਟ ਆ ਗਿਆ ਤੇ ਮੈਂ ਫੀਸ ਲੈਣੀ ਹੈ ਤੇ ਉਹ ਪਾਰਕ ਚ ਬੁਲਾਈ ਜਾਂਦਾ ਮੈਨੂੰ। ਕਿਆ ਬਾਤ ਹੈ, ਮਤਲਬ ਹਰਮੇਲ ਜੀ ਥੋੜੇ ਥੋੜੇ ਤਾਜ਼ੀ ਤਾਜ਼ੀ ਚਲਾਕੀ, ਉਹ ਵੀ ਘਰਦਿਆਂ ਦੇ ਨਾਲ ਔਰ ਰੇਡੀਓ ਤੇ ਦੱਸ ਰਹੇ ਹੋ। ਹਾਂਜੀ ਹਾਂਜੀ, ਤੇ ਮੈਂ ਉਹਨਾਂ ਨੂੰ ਆਇਆ ਵੀ ਫੀਸ ਲੈਣ ਗਿਆ ਵਾ ਤੇ ਆ ਜੂਗਾ। ਏਦਾਂ ਨਾ ਵੀ ਪੈਂਦੀ ਜਿਵੇਂ ਮੋਦੀ ਦੀ ਚਲਾਕੀ, ਮੈਂ ਮੋਦੀ ਵਾਲੀ ਚਲਾਕੀ ਮੈਂ ਕਰ ਗਿਆ ਹਨਾ ਘਰਾਂ ਨੂੰ। ਤੇ ਹੁਣ ਪਤਾ ਕੀ ਹੋਇਆ, ਇੱਕ ਨਾ ਜਦੋਂ ਮੋਦੀ ਨੇ ਨੋਟ ਬੰਦ ਕੀਤੇ ਨਾ, ਤੇ ਉਹ ਕੋਈ ਮੇਰਾ ਦੋਸਤ ਸੀਗਾ, ਉਹ ਬੇਚਾਰਾ ਕਿਰਾਏ ਤੇ ਰਹਿੰਦਾ ਹੁੰਦਾ ਸੀ, ਕਿਰਾਏ ਤੇ ਹੁਣ ਤੇ ਲੜਤ ਦੀ ਦੁਕਾਨ ਕਰਦਾ ਸੀ ਬਾਣੀਆਂ ਸੀ। ਤੇ ਉਹ ਕਹਿੰਦਾ ਨਾ ਜਿਦਣ ਨੋਟ ਬੰਦ ਹੋ ਗਏ ਤੇ ਘਰ ਵਾਲੀ ਨੇ ਪੜਕੇ ਕੱਢ ਕੇ ਦੇਖ 14 ਲੱਖ ਰੁਪਇਆ ਮੇਰੇ ਮੂਹਰੇ ਰੱਖਦਾ। ਅੱਛਾ। ਤੇ ਕਹਿੰਦਾ ਮੈਂ ਤਾਂ ਫਿਰ ਲੱਗ ਗਿਆ ਕਹਿੰਦਾ ਕੁੱਟਣ ਨੂੰ ਵੀ 14 ਲੱਖ ਰੁਪਇਆ ਮੈਂ ਕਿਰਾਏ ਤੇ ਰਹਿੰਦਾ, ਤੂੰ 14 ਲੱਖ ਨੂੰ ਕੋ ਕੇ ਬੈਠੀ ਤੇ ਲੱਖੀ ਨੂੰ। ਮੋਦੀ ਦੀ ਚਲਾਕੀਆਂ ਨੇ ਕਈ ਕਹੀਆਂ ਪਵਾੜੇ ਪਵਾਏ ਆ ਸੁਣ। ਤੇ ਬਾਕੀ ਭੈਣ ਜੀ ਮੈਂ ਜਿਵੇਂ ਉਹ ਵੀਰ ਜੀ ਦੱਸ ਕੇ ਗਏ ਨਾ ਵੀ ਮੋਚੀ ਤੇ ਡਾਕਟਰ ਤੇ ਇੱਕ ਦੋ ਹੋਰ ਕਿਹੜੇ ਜੀ, ਡੰਗੋ ਜੀ ਮੋਚੀ ਤੇ ਡਾਕਟਰ ਤੇ ਨਾਈ ਹਨਾ, ਤੇ ਇੱਕ ਹੋਰ ਕਿਹੜਾ ਸੀ ਚੌਥੇ ਦੱਸਿਆ ਸੀ ਉਹਨਾਂ ਨੇ, ਤੇ ਇਹ ਭੈਣ ਜੀ ਸਭ ਤੋਂ ਚਲਾਕ ਹੁੰਦੇ ਆ। ਚਾਰੇ ਸ਼ਿੰਗਾਰ ਵੀ ਹੁੰਦੇ ਪਿੰਡ ਦਾ ਪਤਾ ਕੀ ਆ, ਜਿਵੇਂ ਮੈਂ ਨਾ ਮੈਂ ਇੱਕ ਵਾਰੀ ਜੁੱਤੀ ਸਮਾਉਣੀ ਸੀ ਘਰ ਵਾਲੀ ਦੀ, ਤੇ ਮੋਚੀ ਕੋਲ ਜਾ ਚਾਹੁੰਦੇ ਆ, ਉਹਨੂੰ ਪਤਾ ਵੀ ਇਹ ਢਿੱਲੋਂ ਮੈਨੂੰ ਪੈਸੇ ਕੁਛ ਤਾਂ ਥੋੜੇ ਦੇਊਗਾ, ਢਿੱਲੋਂ ਚਲਾਕ ਹੁੰਦੇ ਆ। ਤੇ ਉਹਨੇ ਨਾ ਜੀ ਮੇਰੀ ਜਦੋਂ ਜੁੱਤੀ ਸੌਂਪੀ ਤੇ ਉਹਨੇ ਉਹਦੇ ਚ ਥੋੜਾ ਜਿਹਾ ਫਰਕ ਪਾਦਾ ਜੁੱਤੀ ਚ, ਤੇ ਜਦੋਂ ਮੇਰੇ ਘਰ ਵਾਲੇ ਨੇ ਪਾਇਆ ਤੇ ਉਹਨੇ ਉਹਦਾ ਪੈਰ ਪੱਕ ਗਿਆ ਜੀ। ਅੱਛਾ। ਉਹ ਮੈਂ ਜਾ ਕੇ ਉਹਨਾਂ ਲੜਨ ਲੱਗ ਗਿਆ, ਕਹਿੰਦਾ ਤੂੰ ਮੇਰੇ ਨਾਲ ਚਲਾਕੀ ਕਰ ਦਿੰਦਾ ਤੇ ਮੈਂ ਦੇਖ ਮੈਂ ਚਲਾਕੀ, ਮਤਲਬ ਚਲਾਕੀ ਦਾ ਜਵਾਬ ਚਲਾਕੀ ਦੇ ਨਾਲ, ਤੇ ਉਹ ਵੀ ਬੜੀ ਸਫਾਈ ਦੇ ਨਾਲ। ਹਾਂਜੀ ਹਾਂਜੀ, ਇਵੇਂ ਨਾਈ ਦਾ ਕਹੂੰਗਾ ਜੀ ਵੀ ਜੇ ਤੁਹਾਨੂੰ ਪੈਸੇ ਨਹੀਂ ਦਿੰਦਾ ਤਾਂ ਚੱਪਰ ਕੇ ਪੁੱਛਣਾ ਹੁੰਦਾ ਜੀ, ਮਾੜਾ ਜਿਹਾ ਲਾ ਹੀ ਦੇਣਾ ਹਾਂਜੀ, ਤੇ ਬਾਅਦ ਚ ਬੰਦਾ ਮੈਨੂੰ ਲੱਗਦਾ ਦੁਬਾਰਾ ਚਲਾਕੀ ਨੀ ਕਰਦਾ ਇੱਕ ਵਾਰ ਜਾਵੇ ਜੀ। ਮੈਂ ਡਾਕਟਰ ਜਦੋਂ ਹੁਣ ਭੁੱਲੇ ਸਾਨੂੰ ਟੀਕਾ ਲਾਉਂਦਾ ਫਿਰ ਕਰੜੇ ਤੋਂ ਹੀ ਲਾਉਂਦਾ ਜੀ ਚਲਾਕੀ। ਸੋ ਗੱਲ ਸਹੀ ਹੈ, ਡਾਕਟਰ ਨਾਲ ਚਲਾਕੀ ਕਰੋ ਤੋਂ ਵੀ ਡਰ ਲੱਗਦਾ ਨਾ, ਪਤਾ ਨੀ ਕਿਹੜਾ ਟੀਕਾ ਦਵਾਈ ਦੇ ਦੇ। ਕਈ ਵਾਰ ਨਾ ਸਾਡੇ ਨਾਲ ਚਲਾਕੀ ਕਰ ਜਾਂਦੇ ਆ ਸਾਡੇ ਜਿਹੜੇ ਵਕੀਲਾਂ ਨਾਲ ਕਲਾਇੰਟ, ਤੇ ਇੱਕ ਵਾਰੀ ਨਾ ਇੱਕ ਕਲਾਇੰਟ ਸੀਗਾ ਉਹਨਾਂ ਦਾ ਡਿਸਪੂਟ ਚ ਪੈਸੇ ਦੇਣੇ ਸੀ ਕਿਸੇ ਦੇ, ਤੇ ਉਹ ਵਕੀਲ ਉਹਨਾਂ ਨੂੰ ਸਿਖਾਤਾ ਵੀ ਤੂੰ ਜੱਜ ਕੋਲੇ ਜਾ ਕੇ ਨਾ ਪਤਾ ਕੀ ਕਹਿਣਾ ਕਮਲਾ ਬਣ ਜੇ, ਚਲਾਕ ਬਣ ਗਈ ਕਮਲਾ ਬਣ ਗਈ, ਤੇ ਜਦੋਂ ਤੁਹਾਨੂੰ ਜੱਜ ਸਵਾਲ ਪੁੱਛੇ ਕਰਦੀ ਔਰ, ਤੇ ਜਦੋਂ ਵਕੀਲ ਸਵਾਲ ਪੁੱਛੇ ਦੂਜਾ ਨੂੰ ਕਰਦੀ ਔਰ, ਤੇ ਉਹ ਐਂ ਕਰਦਾ ਰਿਹਾ ਭੈਣ ਜੀ ਤੇ ਜੱਜ ਕੋਲੇ, ਤੇ ਜੱਜ ਕਹਿੰਦਾ ਕਮਲਾ ਯਾਰ ਨੂੰ ਬਰੀ ਕਰੋ ਛੱਡੋ ਭਰੀ, ਇਹਦਾ ਮਾਮਲਾ ਇਹਨੂੰ ਕੁਛ ਆਉਂਦਾ ਨੀ, ਚਲੋ ਉਹਨੇ ਛੱਡਤਾ ਵੀ ਕਿਹੜੇ ਨੇ ਪੈਸੇ ਦੇਣੇ ਹੈਗੇ, ਤੇ ਜਦੋਂ ਵਕੀਲ ਦੇ ਕਮਰੇ ਚ ਆਇਆ ਨਾ ਤੇ ਵਕੀਲ ਕਹਿੰਦਾ ਦੇ ਜੀ ਪੈਸੇ, ਕਹਿੰਦਾ ਔਰ, ਕਹਿੰਦਾ ਔਰ। ਦੇਖੋ ਇਹ ਉਰ ਦੀ ਵੀ ਕਹਾਣੀ ਹੈ, ਤੇ ਮੈਨੂੰ ਲੱਗਦਾ ਵੀ ਫੇਰ ਤਾਂ ਤੁਸੀਂ ਪੱਲੇ ਬੰਨ ਲਿਆ ਹੋਣਾ ਵੀ ਦੁਬਾਰਾ ਕੋਈ ਉਰ ਕਹੇ ਤੇ ਉਹਨੂੰ ਤਾਂ ਪਦੇ ਨਹੀਂ ਚੜਨ ਦੇਣਾ। ਹਾਂਜੀ ਬਸ, ਬਾਕੀ ਭੈਣ ਜੀ ਦੇਖੋ ਤੁਹਾਡਾ ਅੱਜ ਵਿਸ਼ਾ ਬਹੁਤ ਵਧੀਆ, ਦੁਨੀਆਂ ਮੰਡੀ ਪੈਸੇ ਦੀ ਤੇ ਚਲਾਕੀਆਂ ਵੀ ਹੈ ਦੁਨੀਆਂ ਇਹ, ਤੇ ਤੁਸੀਂ ਅੱਜ ਬਹੁਤ ਵਧੀਆ ਵਿਸ਼ਾ ਚੁਣਿਆ ਜਿਹਦੇ ਨਾਲ ਕੇ ਆਪਣੇ ਪਹਿਲੇ ਸਰੋਤੇ ਆਪਣੇ ਕੀ ਨਾਂ ਸੀ ਮਾਨ ਸਾਹਿਬ ਉਹਨਾਂ ਦੇ ਨਾਲ ਤੁਹਾਡੀ ਤਾਰੀਫ ਕੀਤੀ, ਤੁਸੀਂ ਵਾਕਈ ਤਾਰੀਫ ਦੇ ਯੋਗ ਹੋ ਤੇ ਵਾਕਈ ਤੁਸੀਂ ਸਾਨੂੰ ਰੌਣਕਾਂ ਲਾਉਣ ਵਾਲੇ ਹੋ, ਤੇ ਬਹੁਤ ਵਧੀਆ ਤੁਹਾਡਾ ਪ੍ਰੋਗਰਾਮ ਹੁੰਦਾ ਜੀ, ਤੇ ਰਹਿ ਨੀ ਸਕਦੇ।
बिलकुल जी तो अजिहा प्यारियां जी चलाकिया तुसी हमेशा करदे रहो मेरिया भी यही दुआवां ने ते नाल नाल जेड़ा तारीफा दा क्रेडिट है ना कल्ला मेरा नहीं है तुहाडा सारयां दा क्योंकि तुसी सारे इस प्रोग्राम च आउने हो सोहणी सोहणी गल्लां सुनाउने हो ते प्रोग्राम सोहणा बनदा मेरे वल्लों चन्न परदेसी रेडियो नूं चढ़दी कला जिंदाबाद भैन गगन नूं जिंदाबाद इक ना भैन जी मैं दो दिन हो गए थोड़ा ना फॉरवर्ड कर रहा दर्शन जी प्रोग्राम पर मेरा एक्सेप्ट नहीं कर रहे पता नहीं देख नहीं रहे अच्छा देख लिया कर सकता प्रोग्राम ताड़ी भैन का जी चलो ताड़ा सुनेहा जेड़ा साडे जेड़े सामने तक पहुंच गया सो बहुत बहुत शुक्रिया हरमेल जी प्रोग्राम दे नाल जुड़न दे लई विचारा दी सांझ पाउण दे लई ते बहुत बहुत शुक्रिया सो बिल्कुल जी सन हरमेल जी प्रोग्राम दे नाल जुड़े सी बहुत सोहणे विचार ते चलाकियां दियां बहुत सोहणियां कहानियां सांझियां करके गए ने सो प्रोग्राम दे विच अगले साडे स्रोते जुड़ गए ने जी कमल पंकज जी फिरोजपुर तो चलदे आं जी फिर कमल पंकज जी वल सो कमल पंकज जी स्वागत प्रोग्राम च हां जी सत श्री अकाल जी तुहानू ते सारे सुनण वाले नू जी सत श्री अकाल ते नाल नाल स्वागत चलाकियां उत्ते कि मैनू कहानी याद आ गई वैसे हुण मॉडर्न स्टाइल दी ओह वी कहानी ओह पुरानी तुसीं सुणी होणी अपनी एक डोंगरी सी जिहड़ी कौए नूं कहिंदी सी जी तुहाडी आवाज बड़ी सोहणी है इन्ना मिठा गाना गाउंदे हो पनीर दा टुकड़ा चक के चली गई जदों गाना शुरू कहिंदी कहिंदी मेरे कोल टाइम नहीं हैगा पर अजकल पता की होया अजकल पता की है ओह कौआ बैठा सी उपर पनीर दा टुकड़ा लेके आई बोमड़ी कहिंदी वाह भाजी तुसी उत्ते बैठे हो थोड़ा तां मैं गाना सुनना चाहुंदी सी थोड़ी तां आवाज बड़ी मिठी है कहां सुनदा रहा कहिंदा अच्छा जी भाजी पहला सुनदा रहा तेरे कहते बोलो ना हुण कोई सुना दा गाना उन्ने पनीर का टुकड़ा अपने पंजे च पाया कहिंदा लोमड़ी भैन जी हुण मैं थोड़िया चलाकियां समझ गया ना तो चलाकियां करने वाले टल रहे ने अपनी चलाकियां तो पर हां जिन्हां नाल चलाकियां करदे सी हुण ओह भी चलाक हो गए ने हुण थोनू मैं दस्सां एक बार ना इस तरह एक बंदा चौथी मंजिल ते खड़ा सीगा थल्ले एक बंदा आया बड़ा अप टू डेट जिहा उहनूं आवाजां मारे थल्ले ਉਹ ਕਹਿੰਦਾ ਉਸ ਤੋਂ ਕਹਿੰਦਾ ਯਾਰ ਲਿਫਟ ਖਰਾਬ ਹੈ ਤੂੰ ਮੈਨੂੰ ਇੱਥੇ ਦੱਸ ਦੇ ਕਹਿੰਦਾ ਬਹੁਤ ਜ਼ਰੂਰੀ ਕੰਮ ਥੱਲੇ ਆਓ ਥੱਲੇ ਉਹ ਕਹਿੰਦਾ ਚੱਲ ਯਾਰ ਪਤਾ ਨੀ ਕਿੰਨਾ ਜ਼ਰੂਰੀ ਕੰਮ ਹੋਇਆ ਵਿਚਾਰਾ ਮੈਂ ਪੌੜੀਆਂ ਚੜਦਾ ਚੜਦਾ ਸਾਂ ਹੋ ਗਿਆ ਥੱਲੇ ਆਇਆ ਕਹਿੰਦਾ ਹਾਂ ਜੀ ਦੱਸੋ ਕੀ ਆਇਆ ਕਹਿੰਦਾ ਯਾਰ ਮੈਂ ਬੜਾ ਦੁਖੀ ਹਾਂ ਕੁਛ ਚਾਰ ਪੈਸੇ ਦੇ ਦੇ ਹੈਲਪ ਕਰ ਦੇ ਮੰਗਣੇ ਪਰ ਮਜ਼ਬੂਰ ਹੋ ਗਏ ਮੇਰੀ ਹਾਲਾਤ ਇਤਨੀ ਹੈ ਅੱਛਾ ਕਹਿੰਦਾ ਤੂੰ ਮੰਗਦਾ ਕਹਿੰਦਾ ਚੱਲ ਆ ਫਿਰ ਤੈਨੂੰ ਮੈਂ ਉੱਪਰ ਦਵਾਂ ਯਾਰ ਮੈਂ ਪਰਸ ਉੱਤੇ ਭੁੱਲਿਆ अच्छा ओनू ले गया पौड़ियां एक पौड़ी चली दूसरी मंजिल तीसरी मंजिल चौथी मंजिल जाके कहंदा यार माफ कर कपड़े है नी पैसे मेरे को दूसरा तू मैनू करा ले रहा हूं तेन ही पता लग तो बिल्कुल जी सो लेकिन चलाकियां अजकल तो लीडर लोग कर रहे आम साडी पब्लिक दे नाल इन्ने झूठे वादे कर रहे हैं मिठा बोल के हर बारी बुद्धू बना के चले जाते कई बार हुण एक ने शेर लिखा जी कहता या तो हमें भी चलाकियां सिखा दीजिए या तो चलाकियां हमें भी सिखा दीजिए या फिर हम मासूमों की बस्तियां अलग बसा दीजिए क्या बात है पर समाज वाले ना कमल पंकज जी मासूमा दी बस्तियां जड़ियां ना हुण अड वसाईयां नहीं जा सकदियां ते मैनूं लगदा वी हुण आने वाले समय दे विच ना धरती दे जगह ही नहीं बचनी है बस्तियां वसाउण दी सो बहुत बहुत शुक्रिया कमल पंकज जी प्रोग्राम दे नाल जुड़न दे लई बहुत सोहणियां गल्लां दी सांझ पाउण दे लई सो चलाकियां किथे नहीं हुंदियां हर रूप दे विच हुंदियां ने सो बहुत बहुत शुक्रिया जी प्रोग्राम दे नाल जुड़न दे लई ते लो वी चलाकियां दे नाल जुड़े बहुत सारे साडे कोल सुनेहे तुहाडे पहुंचे हुए ਆਪਾਂ ਫਿਰ ਇੱਕ ਵਾਰ ਸੁਨੇਹਿਆਂ ਦੀ ਦੁਨੀਆਂ ਦੇ ਵੱਲ ਚੱਲੀਏ ਕਿਉਂਕਿ ਮੇਰੇ ਕੋਲ ਤੁਹਾਡੇ ਨੰਬਰ ਜਿਹੜੇ ਸ਼ੋਅ ਹੋ ਰਹੇ ਆ ਜਿਨ੍ਹਾਂ ਤੋਂ ਕਾਲਸ ਮਿਸ ਹੋਈਆਂ ਨੇ ਸੋ 213 ਲਾਸਟ ਨੰਬਰ ਹੈ ਜੀ ਸਾਡੇ ਸਰੋਤਿਆਂ ਦਾ ਜਿਨ੍ਹਾਂ ਦੀਆਂ ਕਾਫੀ ਸਾਰੀਆਂ ਮਿਸ ਕਾਲਸ ਸ਼ੋਅ ਹੋ ਰਹੀਆਂ ਨੇ ਖੈਰ ਤੁਸੀਂ ਦੁਬਾਰਾ ਪ੍ਰੋਗਰਾਮ ਨਾਲ ਸਾਂਝ ਬਣਾ ਸਕਦੇ ਹੋ ਮੰਡੀ ਅਹਿਮਦਗੜ੍ਹ ਤੋਂ ਮੁਹੰਮਦ ਅਨਵਰ ਅੰਸਾਰੀ ਜੀ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ ਸੋ ਸਤਿ ਸ੍ਰੀ ਅਕਾਲ ਗਗਨ ਮੈਡਮ ਜੀ ਮੁਹੰਮਦ ਅਨਵਰ ਅੰਸਾਰੀ ਅਹਿਮਦਗੜ੍ਹ ਮੰਡੀ ਤੋਂ ਬਹੁਤ ਸੋਹਣਾ ਪ੍ਰੋਗਰਾਮ ਬਹੁਤ ਸੋਹਣੀ ਗੱਲਬਾਤ ਸਾਰੇ ਸਰੋਤਿਆਂ ਦੀ ਚਲਾਕੀਆਂ ਦੀ ਦੁਨੀਆਂ
ਚਲਾਕਾਂ ਦੀ ਦੁਨੀਆਂ। ਬਹੁਤ ਬਹੁਤ ਸ਼ੁਕਰੀਆ ਕਮਲਜੀਤ ਕੌਰ ਜੀ, ਇਟਲੀ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ ਜੀ, ਔਰ ਬਹੁਤ ਹੀ ਸੋਹਣਾ ਪ੍ਰੋਗਰਾਮ ਗਗਨ ਬੇਟਾ ਜੀ, ਔਰ ਬਹੁਤ ਪਿਆਰੀਆਂ ਦੋ ਸਮਾਈਲੀਜ ਜਿਨ੍ਹਾਂ ਦੇ ਆਲੇ ਦੁਆਲੇ ਘੁੰਮ ਰਹੇ ਨੇ ਦਿਲ, ਯਾਨੀ ਕਿ ਇਨ੍ਹਾਂ ਦਾ ਦਿਲ ਆਪਣੇ ਪ੍ਰੋਗਰਾਮ ਦੇ ਨਾਲ ਰੇਡੀਓ ਚੰਨ ਪਰਦੇਸੀ ਦੇ ਨਾਲ ਲੱਗ ਗਿਆ। ਬਹੁਤ ਬਹੁਤ ਸ਼ੁਕਰੀਆ ਕਮਲਜੀਤ ਜੀ, ਇੰਨੇ ਸੋਹਣੇ ਜੇ ਪਿਆਰੇ ਜੇ ਮੈਸੇਜ ਦੇ ਲਈ। ਤੇ ਪ੍ਰੋਗਰਾਮ ਦੇ ਵਿਚ ਬਲਵੀਰ ਬੱਬੀ ਜੀ ਇਸ ਵੇਲੇ ਸਾਡੇ ਨਾਲ ਜੁੜ ਗਏ ਨੇ ਕਾਲ ਦੇ ਜ਼ਰੀਏ, ਤੇ ਖੁਸ਼ਹਾਲ ਸਿੰਘ ਮਲ ਜੀ ਕਹਿ ਰਹੇ ਕਿ ਮੇਰੇ ਜ਼ਿਲ੍ਹੇ ਦੇ ਨਾਲ ਵੀ ਚਲਾਕੀ ਹੋ ਗਈ ਹੈ ਜੀ, ਆਪ ਜੀ ਗੱਲ ਘੁਮਾ ਦਿੱਤੀ, ਮੇਰਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤਹਿਸੀਲ ਨਵਾਂ ਸ਼ਹਿਰ ਹੈ ਜੀ। ਸੋ ਬਿਲਕੁਲ ਖੁਸ਼ਹਾਲ ਜੀ, ਮੈਂ ਚਲਾਕੀ ਨਹੀਂ ਕੀਤੀ, ਮੈਂ ਤਾਂ ਆਪ ਹੀ ਭੁੱਲ ਗਈ ਤੇ ਉਲਝ ਗਈ ਸੀ ਵੀ ਇਹ ਸ਼ਹੀਦ ਭਗਤ ਸਿੰਘ ਨਗਰ ਵੀ ਜ਼ਿਲ੍ਹਾ, ਤੇ ਲੋ ਹੁਣ ਚਲਾਕੀ ਨਾ, ਕੋਈ ਨੂੰ ਇਹ ਚਲਾਕੀ ਨਹੀਂ ਹੈ। ਆਪਾਂ ਚੱਲਦੇ ਹਾਂ ਬਲਵੀਰ ਬੱਬੀ ਜੀ ਵੱਲ, ਬਾਕੀ ਦੇ ਮੈਸੇਜ ਮੈਂ ਜ਼ਰੂਰ ਪੜੂੰਗੀ ਕਿਉਂਕਿ ਬਹੁਤ ਸਾਰੇ ਮੈਸੇਜ ਪਹੁੰਚੇ ਹੋਏ ਤੇ। ਹੈਪੀ ਜੀ ਬੈਲਜੀਅਮ ਤੋਂ ਕਹਿ ਰਿਹਾ ਜੀ, ਨਾ ਤਾਂ ਇਹ ਕੁਰਬਾਨੀ ਹੈ ਨਾ ਇਹ ਸੇਬ ਨੇ, ਤੇ ਹੁਣ ਫੋਟੋ ਤੁਸੀਂ ਵੇਖਣੀ ਹੈ ਤੇ ਮੈਨੂੰ ਦੱਸਣਾ ਵੀ ਇਹ ਜਿਹੜੀ ਸਟੇਟਸ ਅੱਜ ਆਪਾਂ ਫੋਟੋ ਅਪਡੇਟ ਕੀਤੀ ਹੋਈ ਹੈ ਇਹ ਕਿਹੜਾ ਫਰੂਟ ਹੈ। ਤੇ ਬਲਵੀਰ ਬੱਬੀ ਜੀ ਸਵਾਗਤ ਪ੍ਰੋਗਰਾਮ ਚ। ਹਾਂਜੀ ਗਗਨ ਜੀ, ਤੁਹਾਨੂੰ ਤੇ ਚੰਨ ਪਰਦੇਸੀ ਦੇ ਸਾਰੇ ਸਰੋਤੇ ਜਿਹੜੇ ਇਸ ਵੇਲੇ ਚੁਸਤ ਚਲਾਕੀਆਂ ਤੁਹਾਡੇ ਨਾਲ ਵੀ ਕਰ ਰਹੇ ਨੇ, ਸਰੋਤਿਆਂ ਨਾਲ ਵੀ ਕਰ ਰਹੇ ਨੇ ਜੀ, ਚੁਸਤ ਚਲਾਕੀਆਂ ਦੇ ਵਿਚ ਮੈਂ ਵੀ ਸ਼ਾਮਲ ਹੋ ਕੇ ਚੁਸਤ ਚਲਾਕੀਆਂ ਵਿਚੋਂ ਸਤਿ ਸ੍ਰੀ ਅਕਾਲ ਬੁਲਾ ਰਹੇ ਹਾਂ। ਕਿਆ ਬਾਤ ਹੈ, ਸੋ ਬਿਲਕੁਲ ਚੁਸਤ ਚਲਾਕੀਆਂ ਦੇ ਨਾਲ ਤੁਹਾਡੀ ਸਤਿ ਸ੍ਰੀ ਅਕਾਲ ਜਿਹੜੀ ਅਸੀਂ ਕਰਦੇ ਹਾਂ ਜੀ ਮਨਜ਼ੂਰ। ਕੀ ਕਹੋਗੇ ਫਿਰ, ਕਿੱਥੇ ਕਿੱਥੇ ਚਲਾਕੀਆਂ ਵੇਖੀਆਂ ਨੇ? ਵੈਸੇ ਤੁਸੀਂ ਤਾਂ ਪੱਤਰਕਾਰੀ ਲਾਈਨ ਦੇ ਨਾਲ ਜੁੜੇ ਹੋ, ਮੈਨੂੰ ਲੱਗਦਾ ਤੁਹਾਡਾ ਤੇ ਰੋਜ਼ ਹੀ ਅਜਿਹੇ ਬੰਦਿਆਂ ਨਾਲ ਵਾਹ ਪੈਂਦਾ ਹੋਣਾ ਜਿਹੜੇ ਚਲਾਕੀਆਂ ਦੀ ਦੁਨੀਆਂ ਦੇ ਵਿਚ ਚੰਗੀ ਤਰ੍ਹਾਂ ਗੁਜ਼ਰ ਬਸਰ ਕਰਦੇ ਨੇ, ਕੀ ਕਹੋਗੇ? ਹਾਂ ਗਗਨ ਜੀ, ਵੈਸੇ ਤਾਂ ਨਾ ਜਿਹੜਾ ਪ੍ਰੋਗਰਾਮ ਦਾ ਵਿਸ਼ਾ ਇਹ ਤੁਸੀਂ ਉਹ ਰੱਖਿਆ ਵੀ ਜਿਹੜਾ ਅੱਜ ਕੱਲ ਗੱਲਾਂ ਬਾਤਾਂ ਸਾਡੇ ਸਮਾਜ ਦੇ ਵਿਚੋਂ ਖਾਸ ਕਰਕੇ ਪੰਜਾਬੀ ਸਮਾਜ ਸਭਿਆਚਾਰਕ ਦੇ ਵਿਚੋਂ ਜਿਹੜੀਆਂ ਗੱਲਾਂ ਬਾਤਾਂ ਖਤਮ ਹੋ ਰਹੀਆਂ ਨੇ, ਕਿਉਂਕਿ ਚੁਸਤ ਚਲਾਕੀਆਂ ਦਾ ਜਿਹੜਾ ਵਿਸ਼ਾ ਆਪਣੇ ਆਪ ਦੇ ਵਿਚ ਬਹੁਤ ਵੱਡਾ ਹੈ ਜੀ, ਇਸ ਲਈ ਤੁਸੀਂ ਵਿਸ਼ਾ ਚੰਗਾ ਰੱਖਿਆ, ਕਿਉਂਕਿ ਅਲੋਪ ਹੋਏ ਜਿਹੜੇ ਸ਼ਬਦ ਨੇ ਉਹਨਾਂ ਨੂੰ ਉਜਾਗਰ ਕਰਨਾ ਵੀ ਇੱਕ ਬਹੁਤ ਵੱਡੀ ਚੁਸਤ ਚਲਾਕੀ ਹੈ। ਬਿਲਕੁਲ, ਤੇ ਲੋਮੜੀ ਦੀ ਚੁਸਤ ਚਲਾਕੀ ਸੁਣ ਲਈ, ਹੋਰ ਸਾਰੇ ਚੁਸਤ ਚਲਾਕੀਆਂ ਸਾਰੀਆਂ ਚੰਗੀ ਤਰ੍ਹਾਂ ਸੁਣੀਆਂ, ਤੇ ਪਰ ਮੈਂ ਜਿਹੜੀ ਗਗਨ ਦੀ ਚੁਸਤ ਚਲਾਕੀ ਦੀ ਗੱਲ ਕਰਦਾ ਉਹ ਮੈਂ ਮੌਜੂਦਾ ਸਮੇਂ ਸਾਡੇ ਸਿਆਸਤਦਾਨਾਂ ਦੀ ਗੱਲ ਕਰਦਾ ਜਿਹੜੀਆਂ ਸਾਡੇ ਨਾਲ ਚੁਸਤ ਚਲਾਕੀਆਂ ਖੇਡਦੇ ਹੋਏ ਪਰ ਜ਼ਿਆਦਾ ਬੁਰਾ ਹਾਲ ਕਰ ਰਹੇ ਨੇ। ਬਿਲਕੁਲ ਜੀ, ਬਿਲਕੁਲ। 2014 ਦੇ ਵਿਚ ਮੋਦੀ ਸਾਹਿਬ ਉਨ੍ਹਾਂ ਨੇ ਚੁਸਤ ਚਲਾਕੀ ਖੇਡੀ, ਜਿਹਦੇ ਵਿਚ ਚਾਹੇ ਉਹ ਬਠਿੰਡੇ ਤੋਂ ਭੀਮ ਸ਼ਹਿਰ ਹੋਣੀ ਨੇ ਉਹਨਾਂ ਨੂੰ ਵੀ 15 ਲੱਖ ਜਿਹੜੇ ਚੁਸਤ ਚਲਾਕੀ ਹੋਊਗੀ, ਮਾਛਵਾੜੇ ਤੋਂ ਸਾਡੇ ਇਧਰ ਸੱਡੇ ਨੇ ਉਹਨਾਂ ਨੂੰ ਵੀ ਚੁਸਤ ਚਲਾਕੀ ਹੋਊਗੀ, ਪਟਿਆਲੇ ਤੋਂ ਗਗਨਦੀਪ ਨੂੰ ਵੀ ਚੁਸਤ ਚਲਾਕੀ ਹੋਊਗੀ, ਤੇ ਮੈਂ ਕਿਹਦਾ ਕਿਹਦਾ ਜ਼ਿਕਰ ਕਰਾਂ, ਬਹੁਤ ਨਾਮ ਨੇ ਵੀ ਸਾਰਿਆਂ ਨਾਲ ਚੁਸਤ ਚਲਾਕੀਆਂ ਐਸੀਆਂ ਹੋਈਆਂ ਕਿ ਅਸੀਂ ਬਾਅਦ ਦੇ ਵਿਚ ਦੇਖਿਆ ਵੀ ਸਾਡੇ ਨਾਲ ਚੁਸਤ ਚਲਾਕੀਆਂ ਇਹੋ ਜਿਹੀ ਨਹੀਂ ਹੁੰਦੀਆਂ। ਤੇ ਉਸ ਤੋਂ ਬਾਅਦ ਮੈਂ ਰਾਜਸੀ ਲੀਡਰਾਂ ਦੀ ਚੁਸਤ ਚਲਾਕੀ ਤਾਂ ਕਰਨ ਲੱਗਿਆ ਜੀ, ਗੱਲ ਬਈ ਇਹ ਸਿੱਧੇ ਰੂਪ ਦੇ ਵਿਚ ਚੁਸਤ ਚਲਾਕੀਆਂ ਇਹੋ ਜਿਹੀਆਂ ਖੇਡਦੇ ਨੇ ਕਿ ਚੰਗੇ ਭਲੇ ਬੁੰਦੇ ਨੇ ਜਿਹੜੇ ਮੂਰਖ ਬਣ ਜਾਂਦੇ ਨੇ। ਬਿਲਕੁਲ ਬਿਲਕੁਲ। ਤੇ ਮੌਜੂਦਾ ਸਮੇਂ ਦੀ ਸਰਕਾਰ ਦੀ ਗੱਲ ਕਰੀਏ ਤਾਂ ਉਨ੍ਹਾਂ ਨੇ ਜਿਹੜੀਆਂ ਚੁਸਤ ਚਲਾਕੀਆਂ ਖੇਡੀਆਂ ਉਹਦੇ ਵਿਚ ਇਕ ਐਸੀ ਚੁਸਤ ਚਲਾਕੀ ਆ ਜਿਹੜੇ ਕਹਿੰਦੇ ਸੀ ਕਿ ਬੀਬੀਆਂ ਨੂੰ 1000-1000 ਰੁਪਇਆ ਦੇਣਾ ਜੀ, ਉਹ ਚੁਸਤ ਚਲਾਕੀ ਖਾਤਰ ਮੈਨੂੰ ਅਲੱਗ ਅਲੱਗ ਥਾਵਾਂ ਦੇ ਉੱਤੋਂ ਕਈ ਵਾਰ ਫੋਨ ਕਾਲ ਜਿਹੜਾ ਲਓ ਜਾਂ ਕੁਛ ਹੋਰ ਲਾ ਲਓ ਵੀ ਭਾਈ 1000 ਰੁਪਇਆ ਸਾਨੂੰ ਕਦੋਂ ਮਿਲੂਗਾ, ਇਹ ਵੀ ਇਕ ਵੱਡੀ ਚੁਸਤ ਚਲਾਕੀ ਸੀ। ਬਿਲਕੁਲ ਜੀ, ਬਿਲਕੁਲ। ਤੇ ਸਾਰੀਆਂ ਚੁਸਤ ਚਲਾਕੀਆਂ ਨੂੰ ਪਿੱਛੇ ਕਰੀਏ ਤੇ ਅੱਜ ਦੀ ਜਿਹੜੀ ਚੁਸਤ ਚਲਾਕੀ ਸਿਆਸਤਦਾਨਾਂ ਦੀ ਸਿੱਖ ਧਰਮ ਦੇ ਵਿਚ ਵੀ ਆ ਬੜੀ, ਉਹ ਵੀ ਜਿਹੜੀ ਚੁਸਤ ਚਲਾਕੀ ਆ ਨਾ ਉਹ ਧਾਰਮਿਕ ਸਥਾਨ ਦੇ ਵਿਚ ਅੱਜ ਬੀਬੀ ਜਗੀਰ ਕੌਰ ਦੇ ਨਾਲ ਵੀ ਜਿਹੜੀਆਂ ਚੁਸਤ ਚਲਾਕੀਆਂ ਨੇ ਉਹ ਸੁਖਬੀਰ ਬਾਦਲ ਹੋਣੀ ਖੇਡ ਗਏ ਨੇ। ਬਿਲਕੁਲ ਜੀ, ਬਿਲਕੁਲ। ਸੋ ਮੈਂ ਸਿਆਸਤਦਾਨਾਂ ਦੀ ਚੁਸਤ ਚਲਾਕੀਆਂ ਦੀ ਗੱਲ ਤਾਂ ਕੀਤੀ ਆ ਜੀ ਵੀ ਜਿਹੜੀ ਇਹ ਚੁਸਤ ਚਲਾਕੀਆਂ ਦੀ ਗੱਲਬਾਤ ਆ ਬਹੁਤ ਵਧੀਆ ਇੰਟਰਸਟਿੰਗ ਸਟੋਰੀਆਂ ਨੇ, ਇਹਦੇ ਵਿਚ ਸਾਰਾ ਕੁਝ ਦਰਸ਼ਕਾਂ ਨੇ ਸਾਂਝਾ ਕੀਤਾ, ਆਪੋ ਆਪਣੇ ਹੱਡ ਵਿਚਿਆਂ ਵੀ ਸਾਂਝਾ ਕੀਤੀਆਂ ਨੇ, ਪਰ ਮੈਂ ਥੋੜੀ ਰਾਸ਼ਟਰੀ ਚੁਸਤ ਚਲਾਕੀਆਂ ਵੱਲ ਨੂੰ ਗਗਨ ਭੈਣ ਜੀ ਤਾਂ ਆਇਆ ਸੀ ਵੀ ਸ਼ਾਇਦ ਇਹ ਜਿਹੜੇ ਸਾਡੇ ਸਿਆਸੀ ਆਗੂ ਨੇ ਚਾਹੇ ਉਹ ਕੇਂਦਰ ਵਾਲੇ ਚਾਹੇ ਪੰਜਾਬ ਵਾਲੇ ਨੇ ਚਾਹੇ ਧਾਰਮਿਕ ਵਾਲੇ ਨੇ ਵੀ ਭਾਈ ਤੁਸੀਂ ਚੁਸਤ ਚਲਾਕੀਆਂ ਖੇਡ ਕੇ ਜਨਤਾ ਨੂੰ ਮੂਰਖ ਨਾ ਬਣਾਓ, ਅਸਲ ਦੇ ਵਿਚ ਦੇਸ਼ ਨੂੰ ਸਾਂਭਣਾ, ਪੰਜਾਬ ਪੰਜਾਬੀਅਤ ਨੂੰ ਸਾਂਭਣਾ ਤੇ ਇਹ ਤੁਹਾਡੀ ਜਿੰਮੇਵਾਰੀਆਂ ਨੇ, ਤਾਂ ਕਰਕੇ ਤੁਹਾਨੂੰ ਚੁਣਿਆ ਜਾਂਦਾ, ਤੁਸੀਂ ਚੁਣੇ ਹੋਏ ਵੋਟਰਾਂ ਦੇ ਨਾਲ ਚੁਸਤ ਚਲਾਕੀਆਂ ਜੇ ਖੇਡੋਗੇ ਤਾਂ ਫਿਰ ਮੂੰਹ ਦੀ ਖਾਣੀ ਪਊਗੀ। ਤੇ ਬਾਕੀ ਗਗਨ ਜੀ ਬਹੁਤ ਵਧੀਆ ਵਿਸ਼ਾ, ਤੇ ਹੁਣ ਤੁਹਾਡੇ ਨਾਲ ਤਾਂ ਚੁਸਤ ਚਲਾਕੀਆਂ ਕਦੇ ਵੀ ਨੀ ਕਰ ਸਕਦੇ, ਕਿਉਂਕਿ ਤੇ ਤੁਸੀਂ ਇਹੋ ਜਿਹੀਆਂ ਜੇ ਗੱਲਾਂ ਬਾਤਾਂ ਲਿਆਉਣ ਲੱਗ ਗਏ
ਇੰਨੇ ਵਧੀਆ ਵਿਸ਼ੇ ਚੁਣ ਲੱਗ ਗਏ ਫਿਰ ਉੱਥੇ ਚੁਸਤ ਚਲਾਕੀਆਂ ਨਹੀਂ ਚੱਲਣੀਆਂ। ਕਿਆ ਬਾਤ, ਬਿਲਕੁਲ ਸ਼ੁਕਰੀਆ ਇੰਨੇ ਸੋਹਣੇ ਸ਼ਬਦਾਂ ਦੇ ਲਈ। ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਚੁਸਤ ਚਲਾਕੀਆਂ ਦੀ ਗੱਲ ਜਿਹੜੀ ਅਸਮਾਨ ਚ ਤੇ ਰੱਖੀ ਹੈ ਬਲਵੀਰ ਬੱਬੀ ਜੀ, ਬਹੁਤ ਵਧੀਆ ਲੱਗਿਆ। ਹੁਣ ਮੈਨੂੰ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਗੱਲਾਂ ਬਾਤਾਂ ਦੀ ਹੋਰ ਸਾਂਝ ਪਾਵਾਂ। ਸੋ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਵਿਚਾਰਾਂ ਨੂੰ ਸਾਂਝਾ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਲੋ ਜੀ, ਜਿਹੜੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਮੈਸੇਜਸ, ਉਹਨਾਂ ਦੇ ਵਿੱਚ ਸਾਡੇ ਸਰੋਤੇ ਕਹਿ ਰਿਹਾ ਕਿ ਗਗਨ ਜੀ ਤੁਸੀਂ ਸਾਡੇ ਨਾਲ ਚਲਾਕੀ ਕਰ ਰਹੇ ਹੋ ਸਾਡੇ ਮੈਸੇਜ ਨਾ ਸ਼ਾਮਿਲ ਕਰਕੇ, ਤੇ ਮੈਂ ਬਿਲਕੁਲ ਚਲਾਕੀ ਨਹੀਂ ਕਰਦੀ। ਸੋ ਛਿੰਦਾ ਜੀ ਜਗਰਾਓਂ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਨੇ। ਗਗਨਦੀਪ ਜੀ ਸਤਿ ਸ੍ਰੀ ਅਕਾਲ, ਛਿੰਦਾ ਜਗਰਾਓਂ ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਗਨ ਜੀ ਅੱਜ ਤੁਸੀਂ ਮੇਰੇ ਨਾਲ ਚਲਾਕੀ ਕਰ ਗਏ ਹੋ, ਮੇਰਾ ਮੈਸੇਜ ਨਹੀਂ ਪੜਿਆ। ਲਓ ਜੀ ਹੁਣ ਚਲਾਕੀ ਖਤਮ, ਮੈਸੇਜ ਹੋ ਗਿਆ ਤੁਹਾਡਾ ਸ਼ਾਮਿਲ। ਪੰਕਜ ਜੀ ਬਸ ਕਹਿੰਦੇ ਹੋਰ ਤੁਹਾਡੇ ਘਰ ਤੁਹਾਡੇ ਵਾਈਫ ਆ ਗਏ ਨੇ ਤੇ ਨਾਲ ਨਾਲ ਬਹੁਤ ਸਾਰੇ ਸਮਾਈਲੀਜ਼। ਸੋ ਮਨਪ੍ਰੀਤ ਜੀ ਨੇ ਸ਼ਾਇਦ ਕਮਲ ਪੰਕਜ ਜੀ ਦੀ ਕਿਸੇ ਗੱਲ ਤੇ ਕਮੈਂਟ ਕੀਤਾ। ਸੋ ਰਿੰਕੂ ਜੀ ਠੱਠੀ ਪਾਈ ਤੋਂ ਕਹਿੰਦੇ ਮੈਂ ਵੀ ਚਲਾਕੀ ਕਰਨੀ ਸੀ, ਗਗਨ ਜੀ ਪਲੀਜ਼ ਕਾਲ ਜਿਹੜੀ ਆ ਕਰ ਲਓ ਪ੍ਰੋਗਰਾਮ ਚ। ਸੋ ਬਿਲਕੁਲ ਚਾਂਸ ਹੀ ਨਹੀਂ ਹੈ ਜੀ ਰਿੰਕੂ ਜੀ, ਅਸੀਂ ਕਦੇ ਕਿਸੇ ਨੂੰ ਕਾਲ ਨਹੀਂ ਕਰਦੇ, ਚਲਾਕੀ ਹੋ ਹੀ ਨਹੀਂ ਸਕਦੀ ਹੈ। ਸੋ ਤੁਹਾਨੂੰ ਕਾਲ ਕਰਕੇ ਹੀ ਪ੍ਰੋਗਰਾਮ ਦੇ ਵਿੱਚ ਆਉਣਾ ਪੈਣਾ। ਗੁਰਜੀਤ ਜੀ, ਸ਼ਰਨਜੀਤ ਜੀ ਇਟਲੀ ਤੋਂ, ਮੈਨੂੰ ਲੱਗਦਾ ਹੈ ਜੀ ਕਿ ਦੁਨੀਆਂ ਬਹੁਤ ਚਲਾਕ ਹੈ। ਹਾਂ, ਮੇਰੀ ਘਰਵਾਲੀ ਆਖਦੀ ਹੈ ਕਿ ਮੈਂ ਭੋਲਾ ਹਾਂ ਤੇ ਬਾਕੀ ਰੱਬ ਜਾਣਦਾ, ਮੇਰੇ ਨਾਲ ਬਹੁਤ ਲੋਕ ਚਲਾਕੀਆਂ ਕਰਦੇ ਨੇ। ਸੋ ਗੁਰਜੀਤ ਜੀ ਬਿਲਕੁਲ ਗੱਲ ਸਹੀ ਹੈ, ਚਲਾਕ ਲੋਕ ਹਮੇਸ਼ਾ ਪੈਰ ਪੈਰ ਤੇ ਸਾਨੂੰ ਮਿਲ ਜਾਂਦੇ ਨੇ। ਸੋ ਨਾਲ ਨਾਲ ਰਾਮ ਸਿੰਘ ਜੀ ਫੁੱਲੋ ਮਿੱਠੀ ਦੇ ਪ੍ਰੋਗਰਾਮ ਦੇ ਨਾਲ ਜੁੜਿਆ, ਬਹੁਤ ਵਧੀਆ ਗੱਲਬਾਤ ਸਾਰੇ ਸਰੋਤਿਆਂ ਦੀ। ਮੇਜਰ ਮਾਨ ਸਾਹਿਬ ਨੇ ਬਹੁਤ ਸੋਹਣੀ ਸ਼ੁਰੂਆਤ ਕੀਤੀ, ਗਗਨ ਪੈਣਾ ਵੇਖ ਲਓ ਤੁਹਾਡੀ ਆਂਟੀ ਮਨਪ੍ਰੀਤ ਮੇਰਾ ਨਾਮ ਰਾਮ ਰਾਮ ਕਹਿ ਰਹੇ ਨੇ। ਰਣਦੀਪ ਕੌਰ ਖੰਗੂੜਾ ਜੀ ਕੈਥਲ ਤੋਂ ਪ੍ਰੋਗਰਾਮ ਦੇ ਨਾਲ ਜੁੜਿਆ, ਕਹਿੰਦੇ ਬਾਰਿਸ਼ ਦੀਆਂ ਬੂੰਦਾਂ ਚਿੱਟੇ ਮੋਤੀ ਜਾਪਣ ਮੈਨੂੰ, ਚਹਿਕਦੇ ਪੰਛੀ ਵੀ ਲੱਗਦਾ ਕੁਝ ਆਖਣ ਮੈਨੂੰ, ਬੜੀ ਪਿਆਰੀ ਲੱਗਦੀ ਹੈ ਸੱਜਣਾ ਸੁਨਹਿਰੀ ਮਿੱਠੀ ਆਥਣ ਮੈਨੂੰ। ਰਣਦੀਪ ਕੌਰ ਖੰਗੂੜਾ ਚੀਕਾ ਕੈਥਲ ਤੋਂ ਬਹੁਤ ਸੋਹਣੇ ਸ਼ਬਦ। ਇੰਦਰਜੀਤ ਜੀ ਥਾਈਲੈਂਡ ਤੋਂ ਪ੍ਰੋਗਰਾਮ ਦੇ ਨਾਲ ਜੁੜੇ, ਮੱਖਣ ਜੀ ਫਰਾਂਸ ਤੋਂ, ਬੀ ਸਿੰਘ ਕੁਹਾਰ ਜੀ ਵੀ ਪ੍ਰੋਗਰਾਮ ਦੇ ਨਾਲ, ਭੀਮ ਸੈਨ ਜੀ ਯਾਨੀ ਕੇਤਰਾਜ ਰਾਣੀ ਤੇ ਇਹਨਾਂ ਦੀ ਪਿਆਰੀ ਜੀ ਕਾਟੋ, ਤੇ ਨਾਲ ਨਾਲ ਪ੍ਰੋਗਰਾਮ ਦੇ ਜਗਰਾਜ ਸਿੰਘ ਕਣਕ ਵਾਲੀ ਅਜੀ, ਜਰਨੈਲ ਜੀ ਦੁਬਈ ਤੋਂ, ਮਨਜੀਤ ਜੀ ਇਟਲੀ ਤੋਂ, ਸਰਬਜੀਤ ਢਿੱਲੋਂ ਜੀ ਵਿਨੀਪੈਗ ਤੋਂ, ਰਾਕੇਸ਼ ਜੀ ਪਰਥ ਆਸਟ੍ਰੇਲੀਆ ਤੋਂ, ਤੇ ਰਿਸ਼ੂ ਕਟਾਰੀਆ ਜੀ ਗਿੱਦੜਬਾਹਾ ਤੋਂ, ਬਾਬੂ ਸਿੰਘ ਮਾਨ ਜੀ ਵੀ ਪ੍ਰੋਗਰਾਮ ਦੇ ਨਾਲ, ਕੁਲਵੰਤ ਜੀ ਇਟਲੀ ਤੋਂ, ਤੇ ਮੰਗਾ ਜੀ ਪਿੰਡ ਗੰਗਾ ਕੀ ਅਬਲੂ ਤੋਂ। ਬਹੁਤ ਸਾਰੇ ਸਰੋਤੇ ਜਿਨ੍ਹਾਂ ਦੇ ਮੈਸੇਜ ਲੈ ਕੇ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਜੀ। ਕੱਲ ਦੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਸ਼ਾਮਿਲ ਕਰਾਂਗੇ। ਸੋ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਹੁੰਦਾ, ਹੁਣ ਦਿਓ ਗਗਨਦੀਪ ਨੂੰ ਇਜਾਜ਼ਤ, ਕਿਸੇ ਨਹੀਂ ਜਾਣਾ, ਜੁੜੇ ਰਹਿਣਾ ਰੇਡੀਓ ਚੰਨ ਪਰਦੇਸੀ ਦੇ ਨਾਲ।